सतगुरु गरीब नवाज दीन बंधु पतत पावन भगत वशल कृपा दे खजाने कलयुग दे बोह हेठ नाम के जहाज शांति दे पुंज अकाल पुरख निरंकार गुरु नानक पातशाह कलगी धर पैदा पंथ दे वाली तिन्ह दे आत्मक जोर शब्द अवतार हाजर हजूर साहब श्री गुरु ग्रंथ साहिब महाराज साहब जी की साजी नवाजी गुरु रूप खालसा साध संगत जी रसना पवित्र करो गुरु चरणा च हाजरी लवाओ गुरु बख्शी फतेह गजाओ प्यार ना सारे कहो वाहिगुरु जी का खालसा वाहिगुरु जी की फतेह। तंता योग हो हर रोज की तरह ते विशेष तौर ते ऐतवार दा दीवान मधे रखते हुए अमृत वेले तो लैके अखंड पाठां दे भोग सरवण कीते हन अरदास विच शामिल होए हो सतकार योग रागी सिंघां दे जसे पासों आप जी कीर्तन सुन के आनंद माणिया है। आने वाले समय दीआं होर धार्मिक विचारां सुन करके जिंदगी जीवन दीआं महंगीआं अणमुलीआं घड़ीआं गुरु कृपा दे पात्र बन के सफलीआं करनीआं हन। सो सतकार योग बजुर्ग पंथ की चढ़ती कला मुख रखद हो समुची कौम वास्ते हर रोज़ बेअंत चौकी साहब के पाठ करते हैं। सोदास ने सोला जी मारी सी उन्होंने मांग की कि चौकी साहब के अर्थ जड़े हैं वह जिनी कबुद्ध मत देवे रब उन्ने के जरूर विचार करो। सो विशेष तौर पर स्पैशल तौर पर अज का दीवान यह चौकी साहब की पवित्र बाणी रख्या करने वाली है बेनती के रूप में है। कलगी धर पिता गुरु गोबिंद सिंह जी दिवक्षी हुई है जिस चौकी साहब का नितनेम हर एक सिख की खुराक है दोनों टाइम की अमृत वेले नितनेम पंज बाणियां दे विच जो महाराज साहब ने अमृत छकाउण वेले चौकी साहब का पाठ चौथे नंबर से पढ़िया सी कवियो आवाज बेनती चौकी तो आरंभ हुंदा है 29 पौड़ियां तक सवैया ला के शाम की रहरा साहब का पाठ गुरु नानक पातशाह तो आरंभ होया पंजवें सरूप छेवें सरूप थां प्रथां दसवें सरूप तक उस रहरा साहब का पाठ संपूर्ण होया। कलगी धर पिता महाराज साहब पासों सिखा दे मंग करन तों चौपी फिर रहरा साहब के पाठ नाल भी आरंभ की गई जो पुनराशक का काटा सीसे तो आरंभ होंदी है अगे होर दोहरे सवैये सवेर वाली चौपी तो परंत होर पा के महाराज साहब नाल होर ग्रंथा पख्याने चरित्र आदि ग्रंथा दे ए पवित्र बाणी बख्श की है सिखा दे ताई कि होर मतां दे ग्रंथा दी विचार भी नाल प्राप्त हुंदी रहे। जिहड़ा लत्था कीता सी महाराज साहब जी ने उस पूर्ण चौपी दे पाठ जिवें हुण भी तख्त हजूर साहब वाले ते होर महात्मा ब्रह्म ग्यानी टकसालां तथा जथियां वाले नितनेम पूरा ही करदे हन जिन्हां नूं पूरी प्राप्ति होई है हुण भी ते गांह भी जरूर होवेगी। बाणी गुरु की है ते गुरु आप ही इहदे अर्थ जाणदा है जिन्नी क मत समत बुद्ध देवे उन्नी क विचार करनी है। यह चौपी साहब महाराज साहब ने सो भगौर साहब उचारी है उस थान ते अंत इहदा सन समत भी लिखिया होया। आओ रंभ तो आपां सरवण करिए महाराज साहब कलगी धर पिता की कृपा करते हैं। सतनाम श्री वाहे गुरु साहेब जीओ एक ओंकार श्री वाहे गुरु जी की फतह। तन तन गुरु गोबिंद सिंह महाराज साहब जी ने यह मंगलाचरण दसम ग्रंथ की बाणी विच बहुत थाई वरती है। एक दुती निरंकार काल पुरख ओंकार उचार सुरक्षा करने वाला प्रकाश रूप बीज रूप श्री श्रोमणी वाहिगुरु अकाल पुरख है कोई बंदा नहीं वाहिगुरु गुरमंत्र है जप होमी खोई उस वाहिगुरु निरंकार जी की ही फतेह है इस दीवी किसी बंदे की फतेह नहीं किसी शरीर की फतेह नहीं किसी देवी द्योते की फतेह नहीं। इस फतेह का जन्म भावें भगाणी वाले युद्ध विच होया सी उदों महाराज साहब ने आरंभ की है पाक पंथ दे नाल जुड़ी हुई है। अमृत छकाउण वेले भी पंज चोले जदों पुक च पा के सिख नूं छकाउण लगे आ ते पंज प्यारे ते कलगीधर जी ने भी उदों यही कहा सी बोल वाहिगुरु जी का खालसा वाहिगुरु जी की फतेह। जिन्हां दा सिर कटिया सी ते वढ़िया सी जिउंदे करन वास्ते गुरु वचना द्वारा अगों आवाज आई सी उस वेले अमृत छकण वाले बलाखी वालों वाहिगुरु जी का खालसा वाहिगुरु जी की फतेह। इहो जी सांझ है सिख दी फतेह नाल पांच छोले चोले छाके नाल फतेह दा उत्तर दे के पांच नेत्रां जे सीस विच पा के महाराज साहब ने
ਇਹ ਖਾਲਸਾ ਪੰਥ ਸਾਨੂੰ ਬਣਾਇਆ ਹੈ। ਇੰਨੀ ਸਾਂਝ ਫਤਿਹ ਨਾਲ ਅਤੇ ਵਾਹਿਗੁਰੂ ਮੰਤਰ ਨਾਲ ਸਿੱਖ ਨੂੰ ਸਿੱਖ ਮਿਲੇ ਤਾਂ ਵੀ ਫਤਿਹ, ਜੇ ਵਿਛਣ ਲੱਗਾ ਤਾਂ ਵੀ ਫਤਿਹ, ਜੇ ਕਾਰਜ ਆਰੰਭ ਤਾਂ ਵੀ ਫਤਿਹ, ਸਮਾਪਤੀ ਹੋਈ ਤਾਂ ਫਿਰ ਵੀ ਵਾਹਿਗੁਰੂ ਜੀ ਕੀ ਫਤਿਹ। ਇਹੋ ਜਿਹਾ ਸੰਬੰਧ ਹੈ, ਵਾਹਿਗੁਰੂ ਨਾਮ ਅਕਾਲ ਪੁਰਖ ਦਾ ਹੈ। ਵਾਹਿਗੁਰੂ ਨਾਮ ਕਿਸੇ ਬੰਦੇ ਦਾ ਨਹੀਂ, ਕਿਸੇ ਦੇਵੀ ਦਿਓਤੇ ਦਾ ਨਹੀਂ, ਚੌਵਾਂ ਯੁੱਗਾਂ ਦਾ ਜਾਪ ਹੈ। ਵਾਹਿਗੁਰੂ ਮੰਤਰ ਦਾ ਖੁਲਾਸਾ ਵਿਦਵਾਨਾਂ ਬੜਾ ਬੜਾ ਖੋਲ੍ਹਿਆ ਹੈ, ਦਾਸ ਦੀ ਪਹੁੰਚ ਤੋਂ ਉੱਥੋਂ ਤੱਕ ਨਹੀਂ। ਖਾ ਇੰਨੀ ਕੁ ਵਿਚਾਰ ਆਪਾਂ ਕਰਕੇ ਕੇ ਆਰੰਭ ਕਰੀਏ, ਜਿਹੜੀ ਚੌਪੀ ਮਹਾਰਾਜ ਸਾਹਿਬ ਜੀ ਨੇ ਆਰੰਭ ਕੀਤੀ ਹੈ। ਪਾਤਸ਼ਾਹੀ ਦਸਵੇਂ ਚੌਪਾਈ, ਜਿਵੇਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਮਹੱਲਾ ਆਉਂਦਾ ਹੈ, ਮਹੱਲਾ ਪਹਿਲਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ, ਉਹੀ ਇੱਥੇ ਸਿੱਧ ਹੁੰਦਾ ਕਿ ਪਾਤਸ਼ਾਹੀ ਦਸਵੀਂ, ਮਹੱਲੇ ਦੇ ਥਾਂ ਦਸਵੀਂ ਲਿਖਿਆ ਹੈ। ਦਸਵੀਂ ਪਾਤਸ਼ਾਹੀ ਮਹਾਰਾਜ ਸਾਹਿਬ ਦੀ ਮੁੱਖ ਵਾਕ ਰਸਨਾ ਤੋਂ ਉਚਾਰੀ ਬਾਣੀ ਹੈ। ਅਤੇ ਦਸਵੇਂ ਪਾਤਸ਼ਾਹ ਆਪਣੇ ਆਪ ਨੂੰ ਕਵੀ ਕਹਿੰਦੇ ਹਨ। ਕਿਰਪਾ ਕਰ ਸ਼ਿਆਮ ਇਹ ਵਰਦੀ ਦੇ, ਸ਼ਿਆਮ ਤਖਲਸੀ ਮਹਾਰਾਜ ਸਾਹਿਬ ਜੀ ਦਾ, ਜਿੱਥੇ 52 ਕਵੀ ਹੋਰ ਵਿਦਵਾਨ ਰੱਖੇ ਹੋਏ ਸਨ, ਬੇਅੰਤ ਗ੍ਰੰਥਾਂ ਦਾ ਉਲੱਥਾ ਕਰਵਾਇਆ, ਉੱਥੇ ਆਪਣੀ ਰਸਨਾ ਤੋਂ ਵੀ ਦਸਮ ਗ੍ਰੰਥ ਅਤੇ ਵਿਚਿੱਤਰ ਨਾੜ ਕਾਲ ਉਸ ਬੇਅੰਤ ਬਾਣੀਆਂ ਰਚਨਾ ਕੀਤੀਆਂ, ਉੱਥੇ ਇਹ ਰੱਖਿਆ ਤੌਰ 'ਤੇ ਪਵਿੱਤਰ ਬਾਣੀ ਚੌਪੀ ਸਾਹਿਬ ਦੀ ਆਪ ਜੀ ਨੇ ਬਖਸ਼ ਕੀਤੀ ਹੈ। ਓਨ ਰਾਸ਼ਸ ਕਾ ਕਾਟਾ ਸੇਸਾ, ਬਾਣੀ ਦਾ ਨਾਮ ਮਹਾਰਾਜ ਸਾਹਿਬ ਨੇ ਚੌਪਈ ਰੱਖਿਆ ਹੈ। ਚਾਰ ਧਰ ਪਦਾਂ ਵਾਲੀ, ਜਿਹਦੇ ਅੰਗ ਭਾਵ ਇੱਕ ਚਾਲ ਹੈ ਛੰਦ ਦੀ, ਆਪ ਜੀ ਦੇ ਪੁੰਨ ਅਥਵਾ ਤਥਾ ਰਾਖਸ਼ ਦੀਰਘ ਦਾੜ੍ਹ ਹੋਇਆ ਹੈ, ਉਹਦਾ ਸਿਰ ਕੱਟਿਆ, ਜਿਹੜਾ ਦੁਨੀਆਂ ਦੇ ਲੋਕਾਂ ਨੂੰ, ਦੇਵਤਿਆਂ ਨੂੰ ਤੰਗ ਕਰ ਰਿਹਾ ਸੀ, ਅਤੇ ਸਰਯੁਗ ਤੋਂ ਲੈ ਕੇ ਹੁਣ ਤੱਕ ਹੀ ਮਰਜ਼ਾਦਾ ਹੈ। ਜਿਹੜਾ ਇੱਕ ਬਹੁਤਿਆਂ ਨੂੰ ਤੰਗ ਦੁਖੀ ਕਰੇ ਅਤੇ ਉਹਨੂੰ ਸੋਧਣਾ ਸੂਰਮਿਆਂ ਦਾ ਕੰਮ ਹੈ। ਅਤੇ ਹਰ ਯੁੱਗਾਂ ਵਿੱਚ ਹਰ ਅਵਤਾਰ ਅਤੇ ਮਹਾਤਮਾ ਅਤੇ ਆਪ ਵੀ ਕਾਲ ਪੁਰਖ ਸੋਧਦੇ ਰਹੇ ਨੇ, ਜਿਹਦੇ ਇੱਕ ਦੇ ਸੋਧਣ ਅਤੇ ਮਾਰਨ ਨਾਲ ਸੈਂਕੜੇ ਸੁਖੀ ਹੋ ਜਾਣ। ਸੋ ਉਹ ਸੂਰਮਿਆਂ ਦਾ ਕੰਮ ਹੈ, ਉਹ ਬਹਾਦਰੀ ਹੈ। ਆਪ ਕਾਲ ਪੁਰਖ ਨੇ ਦੀੜ ਗਦਾਜ ਉਸ ਰਾਖਸ਼ ਦਾ ਸੀਸਾ ਸਿਰ ਕੱਟਿਆ, ਇਵੇਂ ਕਲਗੀਧਰ ਜੀ ਕਹਿੰਦੇ ਹਨ। ਸ੍ਰੀ ਅਸ ਕੇ ਤੋ ਜਗਤ ਕੇ ਈਸਾ, ਅਸ ਨਾਮ ਕਿਰਪਾਨ ਦਾ, ਸ੍ਰੀ ਸਾਹਿਬ ਕਹਿ ਲਓ, ਭਾਵ ਖੜਗ ਕਹਿ ਲਓ, ਖੰਡੋ ਖੜਗ ਕਹਿ ਲਓ, ਤੁਭਕ ਤੀਰ ਕਈ ਨਾਮ ਨੇ, ਭਾਵੇਂ ਸਾਰੇ ਸ਼ਸਤਰਾਂ ਨੂੰ ਬੜਾ ਭਾਰੀ ਮਾਣ ਮਹਾਰਾਜ ਸਾਹਿਬ ਨੇ ਦਿੱਤਾ ਹੈ। ਅਸ ਕਿਰਪਾਨ ਖੰਡੋ ਖੜਗ ਤੁਭਕ ਤਬਰ ਅਰ ਤੀਰ, ਸਾਹਿਬ ਸਰੋਹੀ ਸਾਹਿਤੀ ਜਹੀ ਹਮਾਰੇ ਪੀਰ, ਬੜਾ ਵਡਿਆਇਆ ਹੈ। ਥਾ ਖੰਡ ਬਿਹੰਡੰਗ, ਖਲਦਲ ਖੰਡੰਗ, ਅਦਰਨ ਮੰਡੰਗ, ਬਰ ਭੰਡੰਗ, ਕੁਝ ਦੰਡ ਅਖੰਡੰਗ, ਤੇਜ ਪ੍ਰਚੰਡੰਗ, ਜੋਧ ਅਮੰਡੰਗ, ਪਹਾਨ ਪ੍ਰਬੰਗ, ਸੁਖ ਸੰਤਾਂ ਕਰਨੰਗ, ਦੁਰਮਤ ਦਰਨੰਗ, ਕਿਲਬਖ ਹਰਨੰਗ, ਅਸਰਨੰਗ, ਜੈ ਜੈ ਜਾ ਕਾਰਨ, ਸ੍ਰਿਸ਼ਟ ਉਬਾਰਨ, ਮਾਂ ਪ੍ਰਤਪਾਰਨ, ਦਸਮ ਪਾਤਸ਼ਾਹ ਦੀ ਬਾਣੀ ਪੜੋ। ਮਹਾਰਾਜ ਸਾਹਿਬ ਨੂੰ ਬਹੁਤ ਹੀ ਪ੍ਰੇਮ ਹੈ ਸ਼ਸਤਰਾਂ ਨਾਲ, ਸ਼ਸਤਰ ਇੱਕ ਸ਼ਕਤੀ ਮੰਨੀ ਹੈ ਕਾਲ ਪੁਰਖ ਦੀ, ਕਿਸੇ ਦੇਵਤੇ ਦੀ ਬੰਦੇ ਦੀ ਨਹੀਂ, ਕਾਲ ਪੁਰਖ ਦੀ ਸ਼ਕਤੀ। ਚੰਦੀ ਦੀ ਵਾਰ ਹਰ ਰੋਜ਼ ਪੜ੍ਹਦਾ ਹਰ ਇੱਕ ਸਿੱਖ, ਕਈ ਕਈ ਵਾਰੀ ਦਿਹਾੜੀ 'ਚ, ਕਦੋਂ, ਜਦੋਂ ਅਰਦਾਸ ਆਰੰਭ ਕਰਦਾ ਹੈ। ਪਹਿਲੀ ਪੌੜੀ ਇਹ ਚੰਡੀ ਦੀ ਵਾਰ ਦੀ ਪਹਿਲੀ ਪੌੜੀ ਹੈ। ਪ੍ਰਥਮ ਭਗਉਤੀ ਸਿਮਰਕ ਹੈ, ਭਗਉਤੀ ਸ੍ਰੀ ਸਾਹਿਬ ਕਹਿ ਲਓ, ਸ਼ਕਤੀ ਕਹਿ ਲਓ ਕਾਲ ਪੁਰਖ ਦੀ, ਸਭ ਤੋਂ ਪਹਿਲੇ ਮੈਂ ਉਸ ਨੂੰ ਸਿਮਰਨਾ, ਉਸ ਨੂੰ ਯਾਦ ਕਰਦਾ ਹੈ। ਬਹੁਤ ਜ਼ਿਆਦਾ ਪਿਆਰ ਆ ਮਹਾਰਾਜ ਸਾਹਿਬ ਦਾ ਸ਼ਸਤਰਾਂ ਨਾਲ, ਅਤੇ ਸ਼ਸਤਰਾਂ ਤੋਂ ਸ਼੍ਰੋਮਣੀ ਸਭਤ ਹੈ ਸ੍ਰੀ ਸਾਹਿਬ, ਸਤਿਕਾਰ ਨਾਲ ਕਿਹਾ ਜਾਂਦਾ ਹੈ। ਸੋ ਸ੍ਰੀ ਅਸਕੇਤ ਜਿਹਦੇ ਭਾਵ ਨਿਸ਼ਾਨ ਹੀ ਸ੍ਰੀ ਸਾਹਿਬ ਆ ਜੀ ਦਾ, ਆਮ ਨਿਸ਼ਾਨ ਦੁਨੀਆਂ ਦੇ ਹੁੰਦੇ ਹੈ, ਬੜੀ ਥਾਂ ਬਚਨ ਆਉਣਗੇ ਜਿਹਦੇ ਝੰਡੇ ਵਿੱਚ ਵੀ ਨਿਸ਼ਾਨ ਸਾਹਿਬ ਹੀ ਸੋਭਦਾ ਹੈ। ਆਮ ਦੁਨੀਆਂ ਦੇ ਲੋਕ ਕਹਿੰਦੇ ਨਾ, ਕਈ ਅਖਲਾਕ ਤੋਂ ਗਿਰੇ ਅਤੇ ਵਿਗੜੇ ਹੋਏ ਤਬਲਾ ਲਾਉਣ ਵਾਲੇ, ਵੀ ਲੋਹੇ ਦੇ ਪਾਇਪ ਨੂੰ ਕੱਪੜਾ ਬਲੇਡ ਕੇ ਸਿੱਖ ਮੱਥਾ ਟੇਕਦੇ, ਅਗਿਆਨੀਆਂ ਨੂੰ ਸਮਝ ਨਹੀਂ, ਪਤਾ ਨਹੀਂ, ਉਸ ਪਾਇਪ ਉੱਪਰ ਜਿਹੜਾ ਖੰਡਾ ਹੈ ਉਹ ਸ੍ਰੀ ਸਾਹਿਬ ਸ਼ਸਤਰ ਹੈ, ਉਹ ਨਿਸ਼ਾਨ ਹੈ ਗੁਰੂ ਕਾ, ਉਹ ਸ਼ਕਤੀ ਹੈ। ਸੋ ਉਸ ਨੂੰ ਮੱਥਾ ਟੇਕਦੇ ਹੈ, ਪਾਇਪ ਨੂੰ ਨਹੀਂ। ਇਸ ਪ੍ਰਕਾਰ ਗੁਰੂ ਪਿਆਰੋ ਸ੍ਰੀ ਅਸ ਕੇ ਨਿਰੰਕਾਰ ਕਾਲ ਪੁਰਖ ਨੂੰ ਕਿਹਾ ਹੈ। ਸੋ ਜਿਹਦੇ ਭਾਵ ਨਿਸ਼ਾਨ ਸਾਹਿਬ ਸੋਭਾ ਦੇ ਰਿਹਾ ਹੈ, ਸੋ ਜਗਤ ਦੇ ਈਸ਼ਵਰ ਪਰਮੇਸ਼ਰ ਕਰਤਾ ਪੁਰਖ ਜੀ ਹਨ। ਉਹ ਪਨ ਬ੍ਰਿਸ਼ਟ ਗਗਨ ਤੇ ਪੈ, ਉਸ ਦੀਰਘ ਦਾੜ ਰਾਖਸ਼ ਦਾ ਸਿਰ ਕੱਟਿਆ, ਤੇ ਦੇਵਤਿਆਂ ਵੱਲੋਂ ਪੋਹ ਪਨ ਫੁੱਲਾਂ ਦੀ ਬ੍ਰਿਸ਼ਟ ਭਾਵ ਵਰਖਾ ਗਗਨ ਕਾਸ਼ ਤੋਂ ਹੋਈ, ਫੁੱਲਾਂ ਦੀ ਵਰਖਾ ਹੋਈ। ਆਪ ਜੀ ਕਹਿੰਦੇ ਹਨ, ਸਾਧਹਿਨ ਆਣ ਵਧਾਈ ਦਈ, ਸਾਧਹਿਨ ਸਾਰਿਆਂ ਨੇ ਆਣ ਕੇ ਅਕਾਲ ਪੁਰਖ ਦੇ ਚਰਨਾਂ 'ਚ ਵਧਾਈ ਦਿੱਤੀ, ਤੁਸੀਂ ਕਿਰਪਾ ਦੇ ਪਾਤਰ ਹੋ, ਵਧਾਈ ਦੇ ਯੋਗ ਹੋ। ਧੰਨ ਧੰਨ ਲੋਕਨ ਕੇ ਰਾਜਾ, ਇੱਕ ਦਾ ਰਾਜਾ ਨਹੀਂ, ਸਾਰੀ ਸ੍ਰਿਸ਼ਟੀ ਸਮੂਹ ਲੋਕਾਂ ਦੇ ਰਾਜੇ ਹੋ, ਸਭ ਦੇ ਭਲੇ ਵਾਸਤੇ
देवत्या दे भले वास्ते इस भाव राक्ष नूं सोधिया है। कृष्ण भगवान ने भूमा सर दैत नूं सोधिया सी, होर भी बेंत दैंतां नूं महात्मा अवतार सोधदे रहे ने। सारे स्वरूप धार के इस प्रकार आप जी के तन हो लोगन के राजा। दोस्तन दा गरीब नवाजा, जेड़े दुष्ट सुभा दे होन, हवाले नाल नहीं मनदे, प्रेम नाल नहीं मलदे, किसे लालच नाल भी नहीं मनदे, तंगी करी जांदे, मनदे ही नहीं, उहदे वास्ते फिर इहो इलाज है दुष्टां नूं दाह करना ते गरीबां नूं नवाजना। सदीवी याद रखो, खालसा कहाउण दा हकदार भी उही है। खालसा सोई जो चढ़े तरंग, घोड़े की सवारी खालसा सोई करे नित जंग, गरीबां नाल नहीं दुष्टां नाल सोधन वास्ते उन्हूं खालसा कहा गया है, गरीबां नूं नवाजण वाला है। खालसा सोई जो दुष्ट को गाले, खालसा सोई जो निर्धन को पाले, गरीब की मदद करे तो दुष्टां नूं सोधे, घोड़े की सवारी करे शहितर तारी होवे उहदा नां खालसा है। हे गरीबां नूं नवाजण वाले, दुष्टां दा दाह करन वाले, नाश करन वाले, तुसी तन हो सारी सृष्टि वालों, देवत्या वालों, फुलां दी वर्खा होई, जय जयकार होई, एवें आप जी कहिंदे हन। अखल पवन के सिरजनहारे, सारे भवना 14 भवना सारियां पुरियां नूं सिरजण वाले समूह जीवां नूं, 84 लख जून नूं 18 भार बनस्पति नूं सिरजण वाले, सदा स्फूर्ति देण वाले, हे परमेश्वर निरंकार तुसी हो। दास जान मोह लेहो बारे, कलगी धर पिता पंथ दिवाली कहिंदे मैनूं अपना दास जान के, ओ बारे बचा लिओ इन्हां दुष्टां तों, विगड़े तिगड़े लोकां तों, कृपा करके बचाउणा करो, चरनी लाउणा करो जी। काबियो बाच बेनती चाओ पई, उपरलियां 2 पौड़ियां शाम दी रहरास दे पाठ विच नितनेम विच पढ़ियां जांदियां, आम महात्मा जीवन वाले सारे पढ़ते ने। अगे रंभ चौपी हुंदी जिहड़ी सवेर दे नितनेम च पढ़ी जाती ते शाम नूं भी, सो सवेर दे भाव उहदे विच इक ओंकार आउंदा, इहदे रंभ विच पहलों आ चुकिया, इत्थे नहीं आया। कवि ओह कवि नूं कहिंदे ने, बाच रसना तो चारे बचन, बेनती रूप विच, अरदास रूप विच, मंगा दे रूप विच, इहदा नां है चौपी, छंद चाल दा नां है हमरे करो हाथ दरशा। संबोधन करके अकाल पुरख निरंकार नूं, तन तन गुरु गोबिंद सिंह महाराज साहब जी कहते, हमरी साडी मेरी तथा करो रक्षा, हाथ दे करके महाराज साहब सहायता करियो। पूरन होए चित कीशा, मेरे चित दी इच्छा ना, मेरी खास मेरी मंग है, तुसी पूरी करनी है अकाल पुरख। ताव चरणन मन रहे हमारा, मेरा मन है ना वो तेरे चरणा नाल, जेडे नाम रूपी शब्द रूपी ने, सदेवी मन मेरा जुड़िया रहे, मन चरना ना लगा रहे। अपना जान करो प्रतपारा, साहब मेनू अपना जान लियो, मैं किसे होर दा नहीं, कोई किसे होर दा कोई हो सकदा, किसी ही कोई कोई, मंज निमाणी एक तू तेरे चरना दा आसरा है, तुद नू छोड़ जाइए प्रभ कह तार, आण ना बिया तेरी समसर, बिया नाम हुंदा दूजे दा, दूजा समसर बराबर तेरे, होर है ही कोई नहीं, तेरे चरणा नाल सदा ही मेरा जड़ा मन है वो जुड़िया रहे तथा लग्या रहे। हमरे दुष्ट सब है तुम काव हो, साडी नाल दुष्टताई करन वाले वैर ते ईरखा करन वाले काव हो, महाराज साहब जी खत्म कर दियो, अपनी जान के हमरे दुष्ट सब है तुम काव हो, खत्म कर दियो, नाश कर दियो। आप हाथ दे मोहे बचाव हो, आप महाराज साहब कृपा दृष्टि वाला हाथ दे के मेनू अपना जान के बचाउना करो। सुखी बसा मोरो परवारा, अते कल्ला मेनू नहीं, मेरा परिवार भी जिन्ना है वो सारा सुखी बसे। केड़ा परिवार? 2 तरह दा मन्या है, एक नादी ते एक बिंदी। अरदास विच भी वह गुरु के पुत्रां दे नां लए जांदे, 10 स्वरूपां दे गुरु ग्रंथ साहब तो उपरंत, पहले 5 प्यारे ते फिर साहिबजादे, साहिबजादे गुरु के बिंदी पुत्र शहीद हो गए दुनिया, रसदी भी घोड़ियां गाइया जांदियां, जिन्हां दे चंद्रमा सूर धरती बनी है, जस गाया जाना है। जे कुछ शरीर बच जाता गांह लाद चल पैंदी तो पता नहीं कोई विचों किहो जिहा निकल आउंदा। अगे भी गुरु के पुत्र प्रिथी चंद वर्गे होए ने कई, जरूरी नहीं शहीद होण नाल 10 गुणा की बहुते गुणा वध मुल है, कि जिहड़ा धर्म दे लिखे शरीर ला देवे। महाराज साहब जानी जाण सन का महाराज साहब बिंदी पुत्र साहिबजादे 4 शहीद हो गए। नादी पुत्र, नाद शब्द उपदेशों पैदा होए, वो है खालसा पंथ,
साढ़े सारे खालसे पंथ वास्ते कलगीधर पता सी कि मेरे बिंदी पुत्र सरीटी ते नहीं रहने कि साहबजादा जीत सिंह जो जवान होया है तो माता जगत माता जीत कौर ने मंग की पति देव अगे पिछे रवाज से 8-9 साल का बच्चा ब्याह देंदे सन कोई शादी का फिक्र करिए कहिंदे इन्हां दी मंगनी ते शादी का फिक्र हो चुका है दिखा दिता सारा दिब दृष्टि नाल इन्हां ने शहीदियां पाउणियां है ये सदमा मैनू ना दिखाओ जे नहीं वेखना चाहुंदी फिर सच्चा घर मल लो सचखंड चले जाओ आग्या मन के माता जीत कौर गमपुरा डेरा आनंदपुर साहब बनिया होया सचखंड चले गए सन साडे परिवार वास्ते सिखां वास्ते अमृतधारियां वास्ते गुरु नानक नाम लेवा वास्ते महाराज साहब अकाल पुरख पासो इस बाणी विच सो मंग मंगदे हन सुखी बसे मोरो परिवार मेरा परिवार सारा सिख सेवक आप जी कहते हैं सेवक सिख सबै कर तारा जिन्हें भी सेवक ने जिन्हें भी सिख ने जिन्होंने सिखी धारण की है सिखी कमाते दंभी बखंडी नहीं सो कर हथ दे के करतार निरंकार तार लियो संसार सागर डुबण ना दियो मोह ममता च गोते ना खाण ये सारे सिख सेवक जिन्हें गुरु नानक पातशाह सेवक हैं सारे नु बचा लियो कृपा करके सुखी बसन मेरा परिवार मोर रक्षा निज कर दया करिया मेरी रक्षा मेरी सहायता निजा प्रति हर रोज महाराज साहब सो कर हाथ दे के करियो सब बैरन को आज संघरिया बैरी है ना अंदरूनी ते बैरूनी अंदरूनी हुंदे काम क्रोध लोह मोहंकार ये भी दुष्ट मन्ने ने ये भी चोर मन्ने ने इस देही अंदर पंच चोर बसे काम करो लो मोहंकारा अमृत लूटे मनमुख नी बूझे कोई ना सुने पुकारा अंदरले दुश्मना तोमी ते बारले दुश्मना तोमी कृपा करके महाराज तुसी बचाउना है पूरन होए हमारी आसा मेरे मन की जिहड़ी आसा है मेरे मन की खिच जिहड़ी मंग है अकाल पुरख वो पूरी कर दियो तोर भजन की रह प्यासा तोर सदा ली तेरे भजन सिमरन दी ते केड़ा भजन केड़ा सिमर करना है वाहिगुरु मंत्र ते मूल मंत्र ये महाराज साहब ने मुख नामा चो नाम बख्शिया है ते बाणी भी नाम रूप जाप रूप है तेरे भजन दी तेरे नाम दी प्यास मन विच लगी रहे पिछले जन्म च हजूर सच्चे पातशाह ने बेंत बंदगी कीती है महाकाल काल का आराधी महा बहुता काल समा काल पुरख दी आराधना कीती ते हुण भी ते आउण वाले समय च भी तेरे भजन दी प्यास लगी रहे तिरे लगी रहे ये कदे मिटे ना इको एक वस्तु है महात्मा वास्ते जिदे नाल रजदे नहीं वह है परमेश्वर का नाम अमृत नाम नारायण नानक पीवतंग संत ना त्रिपे नहीं त्रिपते नहीं रजते होर पी लिए बहुता समा जाप कर लिए सिमर कर लिए बहुती बाणी पढ़ लिए घट नहीं पिछे नू नहीं वध तो वध ये आप जी मंग करते हैं तुम हे छाड़ कोई अवर ना त्याओ हे अकाल पुरख निरंकार तुम हे तेनू छड़ के अवर होर कोई देवी देवता कोई पीर फकीर कोई भूत प्रेत किसी नू नहीं त्याऊं किसी नू नहीं मंगू मनू आप जी कहते हैं जो बार चाहो सो तुम ते पाओ महाराज साहब जो भी मैं बार चाहना ना सारे तेरे पासों पाऊ प्राप्त करूं तू बार पूरे करने वाला तेरे भंडारे भरे हुए मुक्कण वाले नहीं देंदा रहे न चुके भोग गुणे होर ना ही कोय ना को होवा ना को होए साचे साहेबा क्या नाही कर तेरे तीजे स्वरूप कहिंदे ने करता तेरे सब किसे जिस देहे सो पावें जेड़ा भी बार में बख्श चाहूं महाराज साहब तेरे पासों पाऊं प्राप्त करूं हे अकाल पुरख सेवक सिख हमारे तारिया जिन्हें सेवा करने वाले सेवक ने जिन्हें भी सिखी धार करके कुमार कुमार रहे सिखी नू जिन्होंने चौथे स्वरूप ने कहा धूड़ देहो गुरसिखा की हम पापी पी गत पाहे जेड़ी मंग ब्रह्म ज्ञानी भाई गुरदास जी ने रखी है मेरी खलों मौजड़े गुरसिख हंडांदे मस्क लगे साध रिण वड भाग जिन्हां दे ओ मेरे सेवक तथा सिख तारी है संसार सागर डुबण ना दियो
तार के मुक्ति रूप किनारे ते महाराज साहब जी ला दियो। चुन चुन सतर हमारे मारिया, जेडे दुश्मन ने साडे चुन चुन के महाराज साहब काल पुरु तुसा मारने दूर करने खत्म करने हन। पाप हाथ दे मुझे उबरिया, मुझे मेनू अपना जान के अपना हाथ दे के महाराज साहब उभरिए बचा लेना करियो। मरण काल का त्रास नवरिया, मर जान का त्रास डर है सब तो श्रेष्ठ बड़ा है। सो महाराज साहब मेरा निर्वृत कर दियो, दूर कर दियो, ते सूरमे मौत नू वेख के, समय नू वेख के, रण मैदान नू वेख के सूरमे दे चित च चाह पैदा हुंदा है। रण देख सूरे चित उलास, इस प्रकार त्रास डर जेड़ा है निर्वृत कर दियो मेरा। इस प्रकार मोहे मरने का चाओ है भगत जी दियां बंदगियां अनुसार बचना अनुसार। सो महाराज साहब जी ये मंग मंगदे हन। हो जो सदा हमारे पछा, जो होना करो सदा हमारे मेरे पछा अंग संग पछा पख पख विच होना करो। श्री अस तुज जो करी ओ रशा, श्री अस तुज कृपान दे धारी श्री साहब दे धारण वाले महाराज साहब करी ओ रक्षा, मेरी रक्षा करियो सहायता करियो। किन्ना के प्यार महाराज साहब नू सहितरा नाल खास करके कृपान नाल विचित्र नाटक विच लिख दिता है। कृपान पान तारियंग करोड़ पाप तारियंग रहत नामे च लिख दिता है। जेड़ा कृपान दे उपर दी लंघ जावे लंघ पुट के तनखाइया है वह गुरु का सिख तनखाइया है। बड़ा सरकार है काल पुरख की जोत है। धारण करो पाके रखो सारे पाप नष्ट करे खत्म करेगी तुवाडे। राख ले हो मोहे राखण हारे, हजूर कहिंदे रखण हारे परमेश्वर मोहे मैनूं रख लैणा करियो। नशियां विशियां चोरी ठगी जारी आदिक वल्लों हेरा फेरी चुगली निंदिया वल्लों हर पासे बलावां तों रख लैणा करियो। साहिब संत सहाय प्यारे, तुसीं साहिब हो तुसीं श्रोमणी हो ते संतां दी सहायता करन वाले हो बहुता प्यार करन वाले हो। सब तो विशेष प्यार परमेश्वर काल पुरख दा संतां भगतां नाल है। उस दी लाड़जू होई संत साई के लाडले संत साई के पूत संत न हुंदे जगत में विधाता जानदा ऊत। सफल जन्म सुजन का उपजो जन कीनो सौद विधाता दियां पंक्तियां अनुसार। दीन बंद दुष्टन के हंता, दीन गरीबां दे बंधक बंधु सहायक हो दुष्टां दे नाश करन वाले हंता खत्म करन वाले हो। तुम हो पूरी चतर दस कंता, तुम हो तुसी महाराज साहब पूरी चतर दस, चतर दस कठा ते कंता कला, दस ते चार चौदह, चौदह पुरियां दे कंत मालक पति परमेश्वर मालक तुसी हो। काल पाए ब्रह्मा बप धरा, काल समय नू पाके ते काल पुरख दी कृपा काके पाके ब्रह्मा दा बाप शरीर दुनिया ते पैदा प्रगट होया। काल पाए शिव जो अवतरा, काल समा पाके काल पुरख दा हुकुम पाके शिव जी सो लैथा करन वाला शिंगार कर वाला अवतारा प्रगट होया है। काल पाए कर बिशन प्रकाशा, काल पुरख तेरी आग्या नाल काल समय अनुसार जदों लोड़ पई विष्णु दा प्रकाश इस धरती ते होया। सकल काल का किया तमाशा, सारा तमाशा काल दा ही है अकाल पुरख दा ही है किसे बंदे दा नहीं। इस प्रकार सारे नूं पैदा करन वाला प्रगट करन वाला परमेश्वर ही है। बड़िया बाणिया च महाराज साहब ने इन्हां दे नां वरते ने ते हुण वी हन गए नहीं किते। इस प्रकार थां थां ड्यूटियां लाईया किन्नियां धरतियां गिणियां नहीं जा सकदियां। केते इंद चंद सूर केते केते मंडल देस केते सिद्ध बुद्ध नाथ केते केते देवी वेस किन्ने किन्ने नहीं गिणे जा सकदे। इस प्रकार सारियां पूरियां धरतियां ते कोड़ बिशन कीने अवतार कोट महेश बनाए कपाए करोड़ ब्रह्मे जग साजन लाए। काल पुरखी देह मो कोट विष्णु महेश नहीं गिनती किन्ने क ब्रह्मा ने किन्ने क विष्णु ने किन्ने क शिवजी ने किन्ने क लैता शिंगार कर रहे ने किन्ने क पालना कर रहे ने किन्ने क सृष्टि की साजना कर रहे ने ड्यूटी काल पुरख की बजा रहे ने। ये तुसा महाराज सब प्रकाश किया तुसा दुनिया से भेजे हन। जावन काल जोगी सेव कियो, जावन जिस परमेश्वर ने काल पुरख की कृपा नाल जोगियों का श्रोमणी शिव शिव जी नू पाप कियो प्रगट किया सी। वेद राज ब्रह्मा जो थियो, परमेश्वर काल पुरख ने वेदा का राजा वेद रचन वाला श्याम वेद ऋग वेद जुजर वेद अथर्वण वेद सो जिसने रचे हैं पहले ग्रंथ ब्रह्मा आदिक नू पैदा किया है।
ਸੋ ਜਾਂਚੇ ਦੁਆਰੇ ਚਤੁਰਮੁਖ ਡਾਵੜਾ ਵਿਸ਼ਵ ਸੰਸਾਰ ਆਚੀ ਲੈ ਡਿਊਟੀ ਲਾਈ ਜਿਸ ਦੀ ਸੋ ਵੇਦਾਂ ਦਾ ਰਾਜਾ ਪ੍ਰਗਟ ਕੀਤਾ ਸੋ ਬੜੇ ਗਿਆਨ ਦਾ ਭੰਡਾਰ ਗ੍ਰੰਥ ਹਨ ਐਵੇਂ ਆਪ ਜੀ ਕਹਿੰਦੇ ਹਨ ਜਵਨ ਕਾਲ ਸਭ ਲੋਕ ਸਵਾਰਾ ਜਵਨ ਜਿਸ ਪਰਮੇਸ਼ਰ ਨੇ ਕਾਲ ਕਾਲ ਸਮੇਂ ਨੂੰ ਪਾ ਕੇ ਕਾਲ ਦੇ ਚੱਕਰ ਅਨੁਸਾਰ ਕਾਲ ਦੇ ਹੁਕਮ ਅਨੁਸਾਰ ਸਭ ਲੋਕਾਂ ਨੂੰ ਮਹਾਰਾ ਸਾਹਿਬ ਜੀ ਸਵਾਰਨਾ ਕੀਤਾ ਹੈ ਬੰਦਾ ਮਨੁੱਖ ਕਿਹੋ ਜਿਹਾ ਬਣਾਉਣਾ ਹੈ ਪੈਰ ਦੇ ਨਾਵਾਂ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਮੁੱਖ ਦਾੜੇ ਮਛਹਿਰੇ ਤੇ ਕੇਸ ਹੱਥ ਨਹੋਂ ਦੰਦ ਮੁੱਖ ਨੱਖ ਆਦਿਕ ਝਿਮਣੀਆਂ ਨਾਸਕਾਂ ਵਾਲ ਕੰਨਾਂ ਚ ਵਾਲ ਕਿਹੋ ਜਿਹਾ ਬਣਾਉਣਾ ਹੈ ਇਹ ਮਹਾਰਾ ਸਾਹਿਬ ਤੂੰ ਬਣਾਇਆ ਕਾਰ ਤੂੰ ਘੜੀ ਤੇਰੀ ਆਗਿਆ ਨਾਲ ਜਿਹਦੀ ਕਿਰਪਾ ਨਾਲ ਬੀਬੀਆਂ ਕਿਹੋ ਜਿਹੀਆਂ ਬਣਾਉਣੀਆਂ ਜਾਨਵਰ ਕਿਤਰਾਂ ਦਾ ਬਣਾਉਣਾ ਹੋਰ ਸਰੀਰ 'ਚ ਕਿਹੋ ਜਿਹੀ ਬਣਾਉਣੀ ਹੈ ਮਹਾਰਾ ਸਾਹਿਬ ਸਭ ਲੋਕ ਨੂੰ ਤੂੰ ਹੀ ਸਵਾਰਿਆ ਤੂੰ ਹੀ ਬਣਾਇਆ ਹੈ ਬੰਦਾ ਭਾਵੇਂ ਨਮੁੱਕਰ ਹੈ ਕਹਿੰਦਾ ਨਹੀਂ ਮੈਨੂੰ ਇਸਤਰੀ ਮੈਨੂੰ ਭਾਵ ਕਿਸੇ ਕੈਂਚੀ ਨੇ ਬਣਾਉਣਾ ਮੈਨੂੰ ਉਸਤਰੇ ਨੇ ਬਣਾਉਣਾ ਹੈ ਬੰਦਾ ਭਾਵੇਂ ਨਮੁੱਕਰ ਪ੍ਰਗਟੇ ਮਨਾਉਣੇ ਆ ਮੈਂ ਦਾੜੀ ਮਨਾਉਣੀ ਹੈ ਮੈਂ ਕੇਸ ਮਨਾਉਣੇ ਹੈ ਮੈਂ ਸੁਨਤਾਂ ਕਰਾਉਣੀਆਂ ਮਰਜ਼ੀ ਉਹਨਾਂ ਦੀ ਕਰੀ ਚੱਲਣਾ ਪਰਮੇਸ਼ੁਰ ਬਣਾਉਣ ਵਾਲਾ ਬੰਦੇ ਨੂੰ ਸ੍ਰਿਸ਼ਟੀ ਨੂੰ ਸਭ ਜੀਵਾਂ ਨੂੰ ਇੱਕ ਬੰਦੇ ਤੋਂ ਬਿਨਾਂ ਸਾਰੇ ਸਾਬ ਸੂਰਤ ਨੇ ਜਿੰਨੇ ਰੱਬ ਦੇ ਬਣਾਏ ਨੇ ਬੰਦਾ ਮਨਿਆ ਹੀ ਕਰਦਾ ਨਹੀਂ ਆਖਾ ਮੰਨਦਾ ਹਰ ਉਹ ਵਿਚਾਰ ਸਭ ਲੋਕਾਂ ਨੂੰ ਸਵਾਰਨ ਵਾਲਾ ਸੋ ਜਵਨ ਸਕਾਲ ਸਾਰੀ ਸਰੀਰ ਨੂੰ ਬਣਾਉਣ ਵਾਲਾ ਕਾਲ ਪੁਰਖ ਤੂੰ ਹੀ ਹੈ ਨਮਸਕਾਰ ਹੈ ਤਾਹੇ ਹਮਾਰਾ ਤੈਨੂੰ ਮਹਾਰਾ ਸਾਹਿਬ ਮੇਰੀ ਨਮਸਕਾਰ ਆ ਮੈਂ ਸੀ ਝੁਕਾਉਂਦਾ ਮੱਥਾ ਟੇਕਦਾ ਹੈ ਕਾਲ ਪੁਰਖ ਜਵਨ ਕਾਲ ਸਭ ਜਗਤ ਬਣਾਇਓ ਜਵਨ ਜਿਸ ਪਰਮੇਸ਼ਰ ਨਿਰੰਕਾਰ ਕਾਲ ਪੁਰਖ ਨੇ ਸਭ ਜਗਤ ਜੈ ਪੈਦਾ ਹੋਣਾ ਗਤ ਨਾਸ ਹੋਣਾ ਜੰਮਣ ਤੇ ਮਰਨ ਵਾਲਾ ਵਧਣ ਅਤੇ ਘਟਣ ਵਾਲਾ ਸੰਸਾਰ ਬਦਲਦਾ ਰਹਿਣ ਵਾਲਾ ਦੁਨੀਆਂ ਦੋਨੀਆਂ ਵਾਲਾ ਬਣਾਇਆ ਜਿਸ ਪਰਮੇਸ਼ਰ ਕਰਤੇ ਪੁਰਖ ਨੇ ਦੇਵ ਦੈਂਤ ਜਸ਼ਨ ਉਪਜਾਇਓ ਜਿਸ ਪਰਮੇਸ਼ਰ ਨੇ ਦੇਵਤੇ ਪੈਦਾ ਕੀਤੇ 33 ਕਰੋੜ ਦੈਂਤ ਆਰਕ ਪੈਦਾ ਕੀਤੇ 125 ਲੱਖ ਪਿਕੰਬਰ ਪੈਦਾ ਕੀਤੇ 52 ਵੀਰ ਪੈਦਾ ਕੀਤੇ 9 ਕਰੋੜ ਦੁਰਗਾਂ ਦੇਵੀਆਂ ਪੈਦਾ ਕੀਤੀਆਂ ਜਸ ਜਸ ਆਰਕ ਤੇ ਹੋਰ ਬੇਅੰਤ ਉਪਜਾਇਓ ਪੈਦਾ ਕੀਤੇ ਆਪ ਜੀ ਕਹਿ ਰਹੇ ਹਨ ਆਦਿ ਅੰਤ ਇਕੈ ਅਵਤਾਰਾ ਆਦਿ ਰੰਭ ਤੋਂ ਲੈ ਕੇ ਅੰਤ ਤੱਕ ਮਹਾਰਾ ਸਾਹਿਬ ਤੁਹਾਡਾ ਹੀ ਅਵਤਾਰ ਹੈ ਸਾਰਿਆਂ ਵਿੱਚ ਤੁਸੀਂ ਆ ਰਹੇ ਹੋ ਸਭ ਜੀਵ ਤੁਹਾਡੀ ਕਿਰਪਾ ਨਾਲ ਬੋਲ ਰਹੇ ਹਨ ਤੁਹਾਡੀ ਸਤਾ ਸਫੁਰਤੀ ਨਾਲ ਹੀ ਬਨਾਸਪਤੀ ਹਰੀ ਭਰੀ ਹੈ ਤੁਹਾਡੀ ਕਿਰਪਾ ਨਾਲ ਪਸ਼ੂ ਜੀਵ ਜੰਤੂ ਚੱਲ ਰਹੇ ਨੇ ਤੁਹਾਡੇ ਅਵਤਾਰ ਤੁਹਾਡੀ ਪ੍ਰਕਟ ਕਿਰਪਾ ਨਾਲ ਹੀ ਮਹਾਰਾ ਸਾਹਿਬ ਚੰਦਰਮਾ ਤੇ ਸੂਰਜ ਰੋਸ਼ਨੀ ਦੇ ਰਹੇ ਹਨ ਤੁਸੀਂ ਸਦਾ ਹੀ ਰਹਿਣ ਵਾਲੇ ਅਟਲ ਹੋ ਪ੍ਰਗਟ ਹੋ ਸੰਸਾਰ ਵਿੱਚ ਐਵੇਂ ਆਪ ਜੀ ਕਹਿੰਦੇ ਹਨ ਸੋਏ ਗੁਰੂ ਸਮਝਿਓ ਹਮਾਰਾ ਸਾਡਾ ਗੁਰੂ ਹਮਾਰਾ ਗੁਰੂ ਤੁਹਾਡਾ ਸਾਰਿਆਂ ਦਾ ਗੁਰੂ ਸਮਝਣਾ ਕਰੋ ਉਹੀ ਅਕਾਲ ਪੁਰਖ ਹੈ ਸਰਵ ਵਿਆਪੀ ਨਮਸਕਾਰ ਤਿਸਹੇ ਕੋ ਹਮਾਰੇ ਪਰਮੇਸ਼ਰ ਕਰਤੇ ਪੁਰਖ ਨੂੰ ਅਸੀਂ ਨਮਸਕਾਰ ਕਰਦੇ ਹਾਂ ਸੀਸ ਝੁਕਾਉਂਦੇ ਹਾਂ ਸਕਲ ਪ੍ਰਜਾ ਜਿਨੇ ਆਪ ਸਵਾਰੇ ਸਾਰੀ ਪ੍ਰਜਾ ਜਿਨੇ ਸਵਾਰੀ ਹੈ ਜਿਨੇ ਬਣਾਈ ਹੈ ਤੇ ਪਾਲਣਾ ਕਰ ਰਿਹਾ ਹੈ ਸਤਾ ਸਫੁਰਤੀ ਦੇ ਰਿਹਾ ਸਹਾਇਤਾ ਕਰ ਰਿਹਾ ਹੈ ਸਾਰੀ ਪ੍ਰਜਾ ਸ੍ਰਿਸ਼ਟੀ ਸਾਰੀ ਉਹਦੀ ਬਣਾਈ ਹੋਈ ਹੈ ਦੂਜਾ ਕੋਈ ਨਹੀਂ ਅਸੀਂ ਵੰਡਾਂ ਪਾਈਆਂ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀ ਪ੍ਰਤਪਾਲਕ ਹਰ ਜੀ ਮੇਰੀ ਸਾਰ ਕਰੇ ਹਮ ਹਰ ਹਰ ਕੇ ਬਾਲਕ ਸਹਿਜੇ ਸਹਿਜ ਖਲਾਏ ਦਾ ਨਹੀਂ ਕਰਦਾ ਆਲਕ ਔਗਣ ਕੋਨ ਚਤਾਰਦਾ ਗੱਲ ਸੇਤੀ ਲਾਇਕ ਮੂੰਹ ਮੰਗਾ ਸੋਈ ਦੇਵ ਦਾ ਹਰ ਪਿਤਾ ਸੁਖਦਾਇਕ ਮੈਂ ਨਾਲੋਂ ਕਦੇ ਨਾ ਵਿਛੜੇ ਸਾਰੀ ਸ੍ਰਿਸ਼ਟੀ ਦੇ ਮਾਲਕ ਮਹਾਰਾ ਸਾਹਿਬ ਤੁਸੀਂ ਹੋ ਸਭ ਨੂੰ ਬਣਾਉਣ ਵਾਲੇ ਤੁਸੀਂ ਹੋ ਸਵਾਰਨ ਵਾਲੇ ਤੁਸੀਂ ਹੋ ਚਲਾਉਣ ਵਾਲੇ ਤੁਸੀਂ ਤੇ ਚਲਾ ਰਹੇ ਹੋ ਸੇਵਕਨ ਕੋ ਸਭ ਗੁਣ ਸੁਖ ਦਿਓ ਜਿਹੜੇ ਤੁਸੀਂ ਤੁਹਾਡੇ ਸੇਵਕ ਬਣ ਗਏ ਮਹਾਰਾ ਸਾਹਿਬ ਸਿੱਖੀ ਧਾਰਨ ਕਰਨ ਲਈ ਤੁਹਾਡੇ ਬਣ ਗਏ ਸਭ ਗੁਣ 100 ਗੁਣਾ ਵੱਧ ਤੁਹਾਂ ਸੁਖ ਕਿਰਪਾ ਕਰਕੇ ਉਹਨਾਂ ਨੂੰ ਦੇਣਾ ਕੀਤਾ ਹੈ ਸਤਰਨ ਕੋ ਪਲ ਮੋਹ ਬੱਧ ਕੀਓ ਸ਼ਤਰੂ ਨੇ ਦੁਸ਼ਮਣ ਨੇ ਉਹਨਾਂ ਸੇਵਕਾਂ ਤੁਹਾਡੇ ਪਿਆਰਿਆਂ ਦੇ ਪਲ ਵਿੱਚ ਹੀ ਵੱਧ ਕਰਤਾ ਤੁਸੀਂ ਨਾਸ਼ ਕਰਤਾ ਮਾਰਤਾ ਹੈ ਸਹਾਇਤਾ ਕਰਨ ਵਾਸਤੇ ਹੀ ਅਵਤਾਰ ਧਾਰਦੇ ਆਏ ਹੋ ਵਿਸ਼ਨੂੰ ਭਗਵਾਨ ਨੇ ਪ੍ਰਹਿਲਾਦ ਦੀ ਰੱਖਿਆ ਲਈ ਸਪਾਵ ਅਵਤਾਰ ਧਾਰਿਆ ਇਸੇ ਪ੍ਰਕਾਰ ਹੋਰ ਸਹਾਇਤਾ ਵਾਸਤੇ ਹੋਰ ਸਮਿਆਂ ਅਨੁਸਾਰ ਅਵਤਾਰ ਧਾਰੇ ਬੇਅੰਤ ਸਹਾਇਤਾ ਕਰਨ ਵਾਸਤੇ ਪ੍ਰਗਟ ਹੁੰਦੇ ਆਏ ਹੋ ਗਾਂ ਵੀ ਹੋਵੋਗੇ ਘਾਟ ਘਾਟ ਕੇ ਅੰਤਰ ਕੇ ਜਾਣਤ ਜਿੰਨੇ ਵੀ ਘਾਟ ਹਿਰਦੇ ਨੇ ਬੇਅੰਤ ਜੀਵ ਨੇ ਘਾਟ ਹਿਰਦੇ ਚ ਗੱਲ ਹੁੰਦੀ ਆ ਪਰ ਮੁੱਖ ਤੋਂ ਬਾਹਰ ਨਹੀਂ ਕੱਢਦੇ ਤੇ ਘੱਟ ਘੱਟ ਹਿਰਦੇ ਦੀ ਤਸਾ ਅੰਦਰ ਦੀ ਗੱਲ ਨੂੰ ਆਪ ਜੀ ਕਹਿੰਦੇ ਜਾਣਨ ਵਾਲੇ ਹੋ ਭਲੇ ਬੁਰੇ ਕੀ ਪੀਰ ਪਛਾਣਤ ਭਲਿਆਂ ਦੀ ਵੀ ਤੇ ਬੁਰਿਆਂ ਦੀ ਵੀ ਪੀਰ ਪੀੜ
खास मंग सब नु जानन वाले पछानन वाले हो। चीटी ते कुंचर अस थूला, पावे छोटी जी चीटी कीड़ी होवे ते पावे कुंचर हाथी स्थूल वड्डा जानवर होवे, आप जी कहंदे हन साब पर कृपा दृष्ट कर फूला। फुलत होके तुसी कृपा कर रहे हो छोटी जी कीड़ी ते भी तथा हाथी ते भी ते वड्डियां ते भी ते छोटियां ते भी हरेक जीव ते, क्यों मंडा पाईया ओदियां महाराज साहब काल पुरख नाल सानू जोड़दे हन। संतन दुख पाए ते दुखी, जिहड़े शांत चित महात्मा दुनिया दी आड़ तो मता मतांतरां तो लीक फेरी तो भेड़ चाल तो उपर लंघ के परमेश्वर परायण बन गए, उन्हां सारियां मतां वालियां दी बाणी गुरु ग्रंथ साहब च दर्ज है। भावें रविदास भगत है ते भावें किसी होर बरारी जो ब्राह्मण है ते भावें मुसलमान है, कोई वंड नहीं, जातां मिट गईआं उन्हां दीआं। ਉਹ ਸ਼ਾਨ ਚਿਤ ਮਹਾਤਮਾ ਦੁੱਖ ਪਾਉਣ ਕੋਈ ਦੁੱਖ ਦੇਵੇ, ਹੇ ਅਕਾਲ ਪੁਰਖ ਤੂੰ ਦੁਖੀ ਹੋ ਜਾਂਦਾ ਹੈ। ਸੁਖ ਪਾਏ ਸਾਧਨ ਕੇ ਸੁਖੀ, ਜਿਨ੍ਹਾਂ ਨੇ ਸਾਧਾ ਮਹਾਤਮਾ ਨੂੰ ਸੁਖੀ ਕੀਤਾ, ਸੁਖ ਪਾਇਆ ਮਹਾਤਮਾ ਨੇ ਤੇ ਮਹਾਰਾਜ ਸਾਹਿਬ ਤੂੰ ਸੁਖੀ ਹੋ ਜਾਂਦਾ, ਤੂੰ ਖੁਸ਼ ਹੋ ਜਾਂਦਾ ਕਿ ਮੇਰੇ ਪਿਆਰੇ ਪਿਆਰਿਆਂ ਨੂੰ ਇਹਨਾਂ ਨੇ ਪਿਆਰ ਕੀਤਾ ਹੈ। ਇਸ ਪ੍ਰਕਾਰ ਆਪ ਜੀ ਕਹਿੰਦੇ ਹਨ ਏਕ ਏਕ ਕੇ ਪੀਰ ਪਛਾਨਾ, ਪੀਰ ਪੀੜ ਦਰਦ ਨੂੰ ਮੰਗ ਨੂੰ ਖਾਸ਼ ਨੂੰ ਤੂੰ ਪਛਾਨਣ ਵਾਲਾ, ਅੰਤਰ ਜਾਮੀ ਹੈ, ਇੱਥੋਂ ਲੁਕਿਆ ਕੋਈ ਨਹੀਂ। ਇਵੇਂ ਕਲਗੀਧਰ ਜੀ ਕਹਿ ਰਹੇ ਹਨ ਘਟ ਘਟ ਕੇ ਪਟ ਪਟ ਕੀ ਜਾਨਾ, ਘਟਾ ਘਟਾ ਹਿਰਦਿਆਂ ਦੇ ਪਟ ਪਟ ਪੜਦੇ ਦੀ ਅੰਦਰ ਦੀ ਗੱਲ ਨੂੰ ਤੂੰ ਜਾਣਨ ਵਾਲਾ ਹੈ, ਜਿਹਨੂੰ ਹੋਰ ਕੋਈ ਨਹੀਂ ਜਾਣ ਸਕਦਾ। ਅਕਾਲ ਪੁਰਖ ਸਰਬ ਵਿਆਪੀ, ਹਿਰਦੇ ਦੀ ਪੜਦੇ ਦੀ ਗੱਲ ਨੂੰ ਫੁਰਨੇ ਦੀ ਗੱਲ ਨੂੰ ਜਾਣਨ ਵਾਲਾ ਹੈ। ਕਿਰਪਾ ਕਰੋ ਸਾਰੇ ਫੁਰਨੇ ਮਾੜੇ ਨਾ ਹੋਣ, ਸਾਡੇ ਅੰਦਰ ਕੋਈ ਮਾੜ ਮੈਲ ਨਾ ਵਸਦੀ ਹੋਵੇ, ਤੇ ਬਾਹਰ ਦਾ ਨਹਾਤਾ ਫਿਰ ਸਾਨੂੰ ਪਵਿੱਤਰ ਨਹੀਂ ਕਰ ਸਕਦਾ। ਅੰਤਰ ਮੈਲ ਲੱਗੀ ਨਹੀਂ ਜਾਣੇ, ਬਾਹਰੋਂ ਮਲ ਮਲ ਧੋਵੇ ਨਹੀਂ ਪ੍ਰਾਪਤੀ ਹੋਣੀ। ਘਟ ਘਟ ਕੇ ਪਟ ਪਟ ਪੜਦਿਆਂ ਦੀ ਗੱਲ ਨੂੰ ਫੁਰਨਿਆਂ ਦੀ ਗੱਲ ਨੂੰ ਤੂੰ ਜਾਣਨ ਵਾਲਾ ਹੈ। ਜਾਵੇ ਉਦ ਕਰਖ ਕਰਾ ਕਰਤਾਰਾ, ਮਹਾਰਾਜ ਸਾਹਿਬ ਤੁਸੀਂ ਬੜਾ ਸਮਾਂ ਪਰਲੋ ਕਰਕੇ ਅਰਬ ਖਰਬ ਸਾਲ ਆਨੰਦ ਚ ਬੈਠੇ ਰਹੇ, ਜਦੋਂ ਤੇਰਾ ਚਿੱਤ ਕੀਤਾ ਸ੍ਰਿਸ਼ਟੀ ਬਣਾਉਣੀ, ਉਧ ਕਰਖ ਫੁਰਨਾ ਵਾਕ ਪੈਦਾ ਹੋਇਆ, ਮਨ ਵਿੱਚ ਖਿਆਲ ਪੈਦਾ ਹੋਇਆ, ਸਵਾਸ ਛੱਡਿਆ, ਬਾਹਰ ਨੂੰ ਵਾਕ ਛੱਡਿਆ ਕਿ ਸ੍ਰਿਸ਼ਟੀ ਬਣਾਉਣੀ ਹੈ। ਜਾ ਉਧ ਕਰਖ ਕਰਾ ਕਰਤਾਰ ਨਿਰੰਕਾਰ, ਪ੍ਰਜਾ ਧਰਤ ਤਬ ਦੇਹ ਅਪਾਰਾ, ਉਸੇ ਵੇਲੇ ਪ੍ਰਜਾ ਸਾਰੀ ਸ੍ਰਿਸ਼ਟੀ ਨੇ ਦੇਹਾਂ ਭਾਵ ਧਾਰਨ ਕਰ ਲਈਆਂ। ਹੇ ਪ੍ਰਜਾ ਧਰਤ ਤਬ, ਸਾਰੀ ਪ੍ਰਜਾ ਸ੍ਰਿਸ਼ਟੀ ਨੇ ਅਪਾਰ ਬੇਅੰਤ ਮਹਾਰਾਜ ਸਾਹਿਬ ਉਸੇ ਵੇਲੇ ਸਭ ਕੁਛ ਬਣ ਗਿਆ। ਤੇਰੇ ਫੁਰਨੇ ਇੱਕ ਕਵਾਵੇ ਤੇ ਸਭ ਹੋਵਾ, ਕੀਤਾ ਪਸਾਓ ਇੱਕੋ ਕਵਾਓ, ਕਵਾਓ ਨਾਮ ਬਚਨ ਦਾ, ਕਵਾਓ ਨਾਮ ਫੁਰਨੇ ਦਾ ਮਨ ਚ ਆਇਆ ਮੈਂ ਬਹੁਤੇ ਰੂਪ ਹੋਵਾਂ। ਜਾਪ ਸਾਹਿਬ ਲਿਖਿਆ ਏਕ ਹੈ ਅਨੇਕ ਹੈ ਫਿਰ ਏਕ ਹੈ, ਖੇਲ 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 ਖੇਲਣ ਅੰਤ ਕੋ ਫਿਰ ਏਕ, ਸਾਰੀ ਸ੍ਰਿਸ਼ਟੀ ਮਹਾਰਾਜ ਸਾਹਿਬ ਤੇਰੇ ਹੁਕਮ ਨਾਲ ਤੇਰੇ ਵਾਕ ਨਾਲ ਤੇਰੇ ਫੁਰਨੇ ਨਾਲ ਹੀ ਪੈਦਾ ਹੋਈ ਹੈ। ਜਬ ਆ ਕਰਖ ਕਰਤ ਹੋ ਕਬ ਹੋ, ਜਦੋਂ ਤੇਰੀ ਮਰਜ਼ੀ ਚ ਆਇਆ ਵੀ ਇਹਨਾਂ ਦੀ ਭਾਵ ਦਇਤਾ ਕਰਨੀ ਹੈ, ਪਰਲੋ ਕਰਨੀ ਹੈ, ਤੇ ਆ ਕਰਖ ਆਪਣੇ ਵਾਕ ਨੂੰ ਆਪਣੇ ਫੁਰਨੇ ਨੂੰ ਆਪਣੇ ਸਵਾਸ ਨੂੰ ਆ ਕਰ ਖਿੱਚ ਲਵੋਗੇ ਆਪਣੇ ਵੱਲ। ਸਾਰੇ ਖੰਡ ਬ੍ਰਹਿਮੰਡ ਸਮੁੰਦਰ ਦਰਿਆ ਜੀਵ ਜੰਤੂ ਅਠਾਰਾਂ ਪਾਰ ਬਨਸਪਤੀ ਸਭ ਤੇਰੇ ਵਿੱਚ ਮਹਾਰਾਜ ਸਾਹਿਬ ਜੀ ਆ ਕਰਖ ਜਬ ਆ ਕਰ ਕਰਤ ਹੋ ਕਬ ਹੂੰ, ਆਪ ਜੀ ਕਹਿੰਦੇ ਹਨ ਤੁਮ ਮੈਂ ਮਿਲਤ ਦੇਹ ਧਰ ਸਭ ਹੋ, ਸਭ ਕੁਛ ਤੇਰੇ ਵਿੱਚ ਆ ਕੇ ਮਿਲ ਜਾਓ, ਫਿਰ ਉਹ ਕਿੱਡਾ ਕੁ ਵੱਡਾ ਹੋਇਆ ਜਿਹਦੀ ਸਿਫਤ ਹੋ ਰਹੀ ਹੈ। ਨਿਰੰਕਾਰ ਕਾਲ ਪੁਰਖ ਸਭ ਕੁਛ ਤੇਰੇ ਵਿੱਚ ਮਹਾਰਾਜ ਸਾਹਿਬ ਮਿਲ ਜਾਓ, ਭੇਦ ਹੋ ਜਾਊ। ਜੇਤੇ ਬਦਨ ਸ੍ਰਿਸ਼ਟ ਸਭ ਧਾਰ, ਸ੍ਰਿਸ਼ਟੀ ਦੇ ਜਿੰਨੇ ਵੀ ਬਦਨ ਮੁੱਖ ਨੇ ਜੀਵ ਤੋਂ ਪੈਦਾ ਕੀਤੇ ਧਾਰਨ ਕੀਤੇ ਹੋਏ ਹਨ। ਆਪ ਆਪਣੀ ਬੂਝ ਉਚਾਰ, ਆਪਣੀ ਬੂਝ ਅਨੁਸਾਰ ਖਿਆਲ ਸਮਝਣ ਅਨੁਸਾਰ ਤੁਹਾਨੂੰ ਉਚਾਰਦੇ ਨੇ, ਸਭ ਤੁਹਾਨੂੰ ਜਾਰ ਕਰਦੇ ਨੇ, ਗਲੀਆਂ ਦੇ ਕੱਖ ਵੀ ਲਤਾ ਬਲੀ ਸਾਖ ਸਾਹਿਬ ਸਿਮਰੇ, ਟਹਿਣੀਆਂ ਵੀ ਰੁੱਖ ਵੀ ਦਰਖਤ ਵੀ ਛੋਟੇ ਵੀ ਵੱਡੇ ਵੀ ਆਪਣੀ ਬੂਝ ਅਨੁਸਾਰ ਸਮਝਣ ਅਨੁਸਾਰ ਤੁਹਾਨੂੰ ਉਚਾਰਦੇ ਨੇ, ਤੁਹਾਨੂੰ ਬੇਅੰਤ ਬੇਅੰਤ ਕਹਿੰਦੇ ਹਨ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਇੱਕ ਤੋਂ ਨਹੀਂ ਸਾਰਿਆਂ ਤੋਂ ਨਿਰਾਲਮ ਵੱਖਰੇ ਹੋ, ਸਾਰਿਆਂ ਦੇ ਵਿੱਚ ਵਿਆਪਕ ਹੋ, ਸਾਰਿਆਂ ਵਿੱਚ ਮਿਲੇ ਹੋਏ, ਸਾਰੀ ਖੇਡ ਨੂੰ ਖੇਡਦੇ ਹੋਏ, ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰ ਏਕ, ਸਭ ਤੋਂ ਨਿਰਾਲਮ ਬੈਠਾ ਵੇਖੇ ਵੱਖ ਅਕੇਲਾ, ਆਪਣੀ ਮੌਜ ਵਿੱਚ ਆਪ ਇਕੱਠਾ ਬੈਠ ਵੱਖਰਾ ਬੈਠ ਕੇ ਵੇਖ ਰਿਹਾ ਹੈ, ਨਿਰਾਲਮ ਹੈ ਵੱਖਰਾ ਹੈ ਸਾਰਿਆਂ ਤੇ ਮਿਲਿਆ ਵੀ ਸਾਰਿਆਂ ਚ ਹੈ। ਇਵੇਂ ਆਪ ਜੀ ਕਹਿੰਦੇ ਹਨ ਜਾਣਤ ਭੇਦ ਭੇਦ ਅਰ ਆਲਮ, ਇਸ ਗੱਲ ਨੂੰ ਜਾਣਦਾ ਕੌਣ ਹੈ
वेदां दे पढ़न वाले भेद नूं जानण वाले आलम ज्ञानवान सियाणे पुरख समझे इस गल नूं सारे नहीं समझदे। आलम विद्वानां ने यह गल मनी है कि परमेश्वर सर्वव्यापी है, परमेश्वर कला बैठा है, आनंद विच बैठा होया है, निरंकार निरभकार निरलंब, सारा सब निराकार वजूद हो, तुहाडा आकार वजूद कोई नहीं, सो मिथ के कोई नहीं मन्या जा सकदा, तुसी विकारां तों निर्रहित हो, निरलंब आसरे तों रहित हो, आद अनिल अनाद असंभ, आद महा महारा साहब सृष्टि जदों दी बनी है ते नील गिनती तों रहित हो, अनाद उत्पत्ति तों रहित हो, असंभ असर्ज रूप हो, का मूड उचारत भेदा, जेड़े मूल सुभा दे ने ना ओ कहिंदे असी रब बन के आए उहदा भेद सानू ही आ गया, ए मूल सुभा दे ने। कलगीधर जी कहिंदे हन जा को भेव न पावत भेदा, मूर्खो उहदा भेद तां वेद भी नहीं पा सके ते ब्रह्मा भी नहीं पा सकिया ते कोई होर भी नहीं पा सकिया, तिल मात्र भी कोई नहीं पा सकिया, नहीं किसे पाउणा, ओदे तुसी पैदा कीती ओदा भेद किवें पा लवोगे। गुरु नानक पाश बचन याद करो, पिता का जन्म के जाने पूत, सगल परोई अपने सूत, इस प्रकार कोई नहीं जान सकिया, थित वार ना जोगी जाने, रुत माहो ना कोई, जां करता सृष्टि को साजिया पे जाने सोई, कोई बेदा कतेबा लिखण वाला ना जोगी ना काजी ना कोई होर, नहीं ओदे भेद नूं पा सकिया, नहीं को ग्रंथ ना कोई होर बंदा, तां को कर पाहन अनमानत, ऐ दुनिया दे लोको उस काल पुरख तुसी पाहन पत्थर करके अनमानत मन लेना कीता, पत्थर नहीं पावे सब सृष्टि च मिलिया होया है, महामूड कछ भेद न जानत, महामूड सुभा दे ने ओदे पा भेद नूं जान नहीं सके, महादेव को कहत सदा सेव, ओदे बनाए एक देवते परलो करन वाले शिंगार लैता करन वाले महादेव शिव जी नूं सो कल्याण स्वरूप मन्नी बैठे हन, निरंकार का चेनत नह पेव, उस निराकार वजूद तो रहत परमेश्वर दा जड़ा भेद है ना उन्हें चीन समझ नहीं सके, और तुहाड़ी समझ तो बारा है, आप अपनी बुद्ध है जैते, आप अपनी तो बुद्ध महाराज साहब किशन नु बख्शी, आप अपने ख्याल अनुसार, बरनत पहन पहन तो है तैते, बरनत बरनत करदे ने उचार दे ने बरन करदे ने पिन पिन वखरा वखरा, तू एहो जा तू एहो जा तू एहो जा, तू आ कर सकदा तू आ कर सकदा है, आप अपनी मत अनुसार जो मर्जी निशाना रख लो परमेश्वर दा, ਉਹ ਕਿਸੇ ਦੀ ਮਿਹਨਤ ਨੂੰ ਭਾਵ ਅਜਾਈ ਨਹੀਂ ਜਾਣ ਦਿੰਦਾ, ਸਭ ਤੈਨੂੰ ਬੇਅੰਤ ਬੇਅੰਤ ਕਹਿੰਦੇ ਹਨ, ਤੁਮਰਾ ਲਖਾ ਨਾ ਜਾਏ ਪਸਾਰਾ, ਕਲਗੀਧਰ ਪਿਤਾ ਕਹਿੰਦਾ ਤੁਹਾਡਾ ਪਸਾਰਾ ਜਿਹੜਾ ਪਸਾਰਿਆ ਹੋਇਆ ਲਖਿਆ ਨਹੀਂ ਜਾ ਸਕਦਾ, ਲਖਣ ਤੋਂ ਤੇ ਗਿਣਨ ਤੋਂ ਬਾਹਰਾ ਹੈ, ਕਿਸੇ ਸਾਇੰਸਦਾਨ ਕਿਸੇ ਮਹਿਕਮੇ ਕਿਸੇ ਦੇਸ਼ ਦੇ ਕਿਸੇ ਬੰਦੇ ਨੂੰ ਪੁੱਛੋ ਕਿ ਤੁਸੀਂ 84 ਲੱਖ ਜੂਨ ਗਿਣੀ ਹੈ, ਨਹੀਂ ਕੋਈ ਗਿਣ ਸਕਦਾ, ਨਹੀਂ ਕੋਈ ਦੱਸ ਸਕਦਾ, 5 ਤੱਤ ਬਣਾਏ ਨੇ, 4 ਖਾਣੀਆਂ ਬਣਾਈਆਂ ਨੇ, 5ਵੀਂ ਖਾਣ ਕੋਈ ਨਹੀਂ ਬਣਾ ਸਕਦਾ, 6ਵਾਂ ਤੱਤ ਕੋਈ ਨਹੀਂ ਬਣਾ ਸਕਦਾ, 84 ਲੱਖ ਜੂਨ ਕੋਈ ਨਹੀਂ ਗਿਣ ਸਕਦਾ, ਕਿੰਨਾ ਕੁ ਭੇਦ ਉਹਦਾ ਕੋਈ ਪਾ ਲਓ, ਅਨੁਮਾਨ ਅਨੁਸਾਰ ਹੀ ਕਹਿ ਦਿੰਦੇ ਆਹ ਵੇਖ ਲਿਆ ਆਹ ਕਰ ਲਿਆ ਜੇ ਕਰ ਲਿਆ, ਉਹਨਾਂ ਨੂੰ ਤੁਹਾਨੂੰ ਵੀ ਬੁੱਧ ਉਸ ਪਰਮੇਸ਼ਰ ਨੇ ਬਖਸ਼ੀ ਹੈ, ਸੋ ਇਸ ਪ੍ਰਕਾਰ ਤੁਹਾਡਾ ਪਸਾਰਾ ਕਿੰਨਾ ਕੁ ਪਸਰਿਆ ਹੋਇਆ ਹੈ, ਕਿਹੈ ਵਿਧ ਸਜਾ ਪ੍ਰਥਮ ਸੰਸਾਰ, ਪ੍ਰਥਮ ਪਹਿਲੇ ਸੰਸਾਰ ਕਿਵੇਂ ਕਿਹੜੀ ਵਿਧੀ ਅਨੁਸਾਰ ਸਜਾਇਆ ਕਿਵੇਂ ਬਣਾਇਆ, ਕੋਈ ਕਹਿ ਸਕਦਾ ਹੈ, ਅੱਖੀਆਂ ਗਲਤ ਥਾਂ ਤੇ ਲੱਗੀਆਂ ਜਾਂ ਚਿਮਣੀਆਂ ਦੇ ਵਾਲ ਨਹੀਂ ਸੀ ਚਾਹੀਦੇ ਜਾਂ ਕੰਨ ਗਲਤ ਥਾਂ ਤੇ ਲੱਗੇ ਨੇ, ਜਿਵੇਂ ਤੁਸੀਂ ਕੁਛ ਬਣਾਇਆ ਨਾ ਤੁਹਾਡਾ ਪਸਾਰਾ ਪਸਰਿਆ ਸ੍ਰਿਸ਼ਟੀ ਦਾ, ਫੁੱਲ ਬਣਾਇਆ ਸੁਗੰਧੀ ਬਾਣੀ ਬਣਾਈ ਸਵਪਨ ਬਣਾਈ, ਇਸ ਪ੍ਰਕਾਰ ਦੁੱਧ ਅਸਣਾ ਚ ਪੈਦਾ ਕੀਤਾ, ਕੋਈ ਬੰਦਾ ਬਾਹਰੋਂ ਦੁੱਧ ਬਣਾ ਲਵੇ ਬਣਾਉਤੀ ਉਹ ਗੱਲ ਬਣ ਜਾਊ, ਆ ਬਲੱਡ ਖੂਨ ਬਣਾ ਲਏ ਕੋਈ ਬਣ ਜਾਊ, ਇੰਨੇ ਇੰਨੇ ਛੋਟੇ ਜੀਵ ਬਣਾਏ ਕਿ ਮਸਾਂ ਹੀ ਦਿਸਦੇ ਨੇ, ਉਹ ਤੁਰਦੇ ਵੀ ਨੇ ਤੇ ਉਹ ਉੱਡਦੇ ਵੀ ਨੇ, ਉਹਨਾਂ ਨੂੰ ਦਿਸਦਾ ਵੀ ਹੈ, ਉਹਨਾਂ ਨੂੰ ਪੇਟ ਵੀ ਲੱਗਾ ਹੈ, ਉਹ ਬੱਚੇ ਵੀ ਪੈਦਾ ਕਰਦੇ ਇੰਨੇ ਛੋਟੇ, ਕੋਈ ਸਾਇੰਸਦਾਨ ਕੋਈ ਛੋਟੀ ਜਿਹੀ ਮਸ਼ੀਨਰੀ ਬਣਾ ਲਏ ਇੰਨੀ ਕਿ ਹਰਕਤ ਕਰਦੀ ਫਿਰ ਬਣਾ ਲਊ, ਕੋਈ ਹੈ ਕਿਸੇ ਵੀ ਸਮਝ ਤਾਕਤ ਨਹੀਂ, ਨਹੀਂ ਤੁਹਾਡਾ ਪਸਾਰਾ ਉਪਮਾ ਤੋਂ ਰਹਿਤ ਹੈ, ਨਹੀਂ ਗਿਣਿਆ ਮਿੱਥਿਆ ਜਾ ਸਕਦਾ, ਪਹਿਲਾਂ ਤੁਸੀਂ ਕਿਵੇਂ ਬਣਾ ਲਿਆ ਕਿਵੇਂ ਸੋਚ ਲਿਆ ਤੇ ਡੇਰ ਵੀ ਨਹੀਂ ਲਾਈ, ਇੱਕੇ ਹੁਕਮ ਨਾਲ ਵਾਕ ਨਾਲ ਫੁਰਨੇ ਨਾਲ ਆਪ ਜੀ ਕਹਿੰਦੇ ਹਨ ਇੱਕ ਰੂਪ ਅਨੂਪ ਸਰੂਪਾ, ਇੱਕੋ ਇੱਕ ਰੂਪ ਹੈ ਅਨੂਪਾ ਤੋਂ ਬਹਿ ਤੁਹਾਡੇ ਰਹਿ ਤੁਹਾਡੇ ਸਾਰੇ ਸਰੂਪ ਦੁਨੀਆ ਦੇ ਤੁਹਾਡੇ ਸਰੂਪ ਹਨ, ਸਾਰਿਆਂ ਨੂੰ ਪਰਮੇਸ਼ਵਰ ਦਾ ਸਰੂਪ ਕਰਕੇ ਜਾਣਨਾ ਕਰੋ, ਬੁਰਾ ਭਲਾ ਕਹੋ ਕਿਸੇ ਨੂੰ ਕਹੀਏ ਸਗਲੇ ਜੀ ਤੁਮਾਰੇ, ਇਵੇਂ ਆਪ ਜੀ ਤੁਹਾਡੇ ਸਰੂਪ ਨੇ ਸਾਰੇ,
ਇਹੋ ਵਿਸ ਸੰਸਾਰ ਤੁਮ ਦੇਖਦੇ ਹੋ ਹਰ ਕਾ ਰੂਪ ਹੈ ਹਰ ਰੂਪ ਨਦਰੀ ਆਇਆ ਨੰਦ ਲਾਲ ਜੀ ਮਹਾਤਮਾ ਕਹਿੰਦੇ ਹੈ ਖਲਕਤ ਖਾਲਕ ਕੀ ਜਾਣ ਕੇ ਖਲਕ ਦੁਖਾਵੇ ਨਾਹੇ ਖਲਕ ਦੁਖੇ ਨੰਦ ਲਾਲ ਜੀ ਖਾਲਕ ਕੋਪੇ ਤਾਹੇ ਸਾਰੀ ਖਲਕਤ ਖਾਲਕ ਪਰਮੇਸ਼ੁਰ ਦੀ ਹੈ ਨਹੀਂ ਦਿਖਾਉਣੀ ਚਾਹੀਦੀ ਕਿਸੇ ਦੇ ਮਨ ਭਗਤ ਜੀ ਵੀ ਕਹਿੰਦੇ ਭਗਤ ਕਬੀਰ ਜੀ ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹੋ ਸਰਬਠਾਈ ਤਬੜਾ ਇੱਕ ਰੂਪ ਹੀ ਉਪਮਾ ਤੁਰੈਰ ਸਰੂਪ ਸਾਰੇ ਧਾਰੀ ਬੈਠਾ ਹੈ ਰੰਕ ਭਇਓ ਰਾਵ ਕਹੇ ਭੂਪਾ ਭਾਵੇਂ ਕੋਈ ਰੰਕ ਕੰਗਾਲ ਗਰੀਬ ਹੈ ਭਾਵੇਂ ਕੋਈ ਰਾਵ ਉਮਰਾਵ ਚੌਧਰੀ ਤੇ ਭਾਵੇਂ ਭੂਪ ਰਾਜਾ ਹੈ ਸਾਰਿਆਂ ਦਾ ਮਾਲਕ ਅੰਡਜ ਜੇ ਰਜ ਸੇ ਤਜ ਕੀਨੇ ਸਾਰੀ ਸ੍ਰਿਸ਼ਟੀ ਬਣਾਈ ਆਂਡਿਆਂ ਚੋਂ ਪੈਦਾ ਕੀਤੀ ਬੇਅੰਤ ਜੀਵ ਕੁੱਕੜ ਆਦ ਕਾਉਂ ਤੇ ਹੋਰ ਜੇਰ ਚੋਂ ਪੈਦਾ ਕੀਤਾ ਬੰਦਾ ਦੇ ਪਸ਼ੂ ਸੇ ਤਜ ਮੁੜਕੇ ਚੋਂ ਪੈਦਾ ਕੀਤੇ ਬੇਅੰਤ ਰੁੱਖਾਂ ਨੂੰ ਪਸੀਨਾ ਆਉਂਦਾ ਤੇ ਗੂੰਦਾਂ ਤੇ ਲੱਖਾਂ ਇਸੇ ਪ੍ਰਕਾਰ ਪੱਥਰਾਂ ਪਸੀਨੇ ਨੂੰ ਹੀਰੇ ਤੇ ਪੰਨੇ ਸੋ ਬੇਅੰਤ ਕੁਛ ਪੈਦਾ ਕੀਤਾ ਬਰੋਜ ਆਦਿਕ ਸੋ ਸੇ ਧਜ ਮੁੜਕੇ ਚੋਂ ਜੇਰ ਚੋਂ ਆਪ ਜੀ ਦਣਾ ਰਹੇ ਹਨ ਉਤ ਭਜ ਖਾਣ ਬਹੁਰ ਰਚ ਦੇਨੇ ਉਤ ਪੁਜ ਧਰਤੀ ਚੋਂ ਅਠਾਰਾਂ ਭਾਰ ਬਨਾਸਪਤੀ ਤੁਸਾਂ ਪੈਦਾ ਕਰਤੀ ਉਤ ਪੁਜ ਖਾਣ ਧਰਤੀ ਵਿੱਚੋਂ ਬਹੁਰ ਤੁਸਾਂ ਜੀ ਦਿੱਤੀ ਬਣਾ ਦੇਣਾ ਕੀਤੀ ਇਹ ਤੇਰੀ ਖੇਡ ਹੈ ਇਵੇਂ ਆਪ ਜੀ ਕਹਿ ਰਹੇ ਹਨ ਕਹੋਂ ਫੂਲ ਰਾਜਾ ਹਵੇ ਬੈਠਾ ਕਹੋਂ ਕਿਤੇ ਤੇ ਮਹਾਰਾਜ ਸਾਹਿਬ ਫੂਰ ਫੁੱਲ ਪ੍ਰਫੁੱਲਤ ਹੋ ਕੇ ਰਾਜਾ ਆਦਿਕ ਬਣ ਕੇ ਤੂੰ ਬੈਠਾ ਹੋਇਆ ਹੈ ਕਹੋਂ ਸਿਮਟ ਭਇਓ ਸੰਕਰੇ ਕੈਠਾ ਕਿਤੇ ਆਪਣੇ ਆਪ ਨੂੰ ਸਿਮਟ ਸਮੇਟ ਕੇ ਸਾਰਿਆਂ ਫੁਰਨਿਆਂ ਨੂੰ ਇਕੱਠਾ ਇਕੱਠਾ ਕਰਕੇ ਸਰੀਰਕ ਇੰਦਰੀਆਂ ਨੂੰ ਸਮਾਧੀ ਇੱਥੇ ਜਿਵੇਂ ਸ਼ਿਵਜੀ ਜੀ ਬੈਠੇ ਨੇ 88,000 ਸਾਲ ਤਥਾ ਵਰਾ ਯੁੱਗ ਯੁੱਗਾਂ ਦੀ ਚੌਂਕੜੀ ਇੱਕੇ ਚੌਂਕੜੀ ਜੀ ਕੌਣ ਰੀਸ ਕਰ ਸਕਦਾ ਹੈ ਕਿਤੇ ਇਸ ਤਰ੍ਹਾਂ ਹੋ ਕੇ ਬੈਠੇ ਹੋ ਜੋਗੀ ਰੂਪ ਹੋ ਕੇ ਬੈਠੇ ਹੋ ਇਵੇਂ ਆਪ ਜੀ ਕਹਿੰਦੇ ਹਨ ਸਿਗਰੀ ਸ੍ਰਿਸ਼ਟ ਦਿਖਾਏ ਅਚੰਭਾਵ ਸਿਗਰੀ ਸਾਰੀ ਸ੍ਰਿਸ਼ਟੀ ਮਹਾਰਾਜ ਦਿਖਾ ਜਿਹੜੀ ਦਿਸ ਰਹੀ ਅਚੰਭਾ ਰੂਪ ਹੈ ਅਸਰਜ ਰੂਪ ਹੈ ਇਹ ਤੁਸਾਂ ਹੀ ਬਣਾਈ ਹੈ ਆਦਿ ਜੁਗਾਦ ਸਰੂਪ ਸਵਯੰ ਭਾਵ ਆਦਿ ਤੋਂ ਲੈ ਕੇ ਜੁਗਾਦ ਯੁੱਗਾਂ ਤੱਕ ਤੁਹਾਡਾ ਸਰੂਪ ਸਵਯੰ ਭਾਵ ਸੁਤੇ ਪ੍ਰਕਾਸ਼ ਤੁਸੀਂ ਕਿਰਪਾ ਕਰਕੇ ਬਣਾਉਣਾ ਕੀਤਾ ਹੈ ਆਪ ਰੱਸ਼ਾ ਮੇਰੀ ਤੁਮ ਕਰੋ ਮਹਾਰਾਜ ਸਾਹਿਬ ਹੁਣ ਕਿਰਪਾ ਕਰਕੇ ਮੇਰੀ ਰੱਸ਼ਾ ਮੇਰੀ ਸਹਾਇਤਾ ਤੁਸੀਂ ਕਿਰਪਾ ਕਰਕੇ ਕਰਿਓ ਸਿੱਖ ਉਬਾਰ ਸਿੱਖ ਸੰਘਰੋ ਜਿਨ੍ਹਾਂ ਸਿੱਖੀ ਧਾਰਨ ਕੀਤੀ ਹੈ ਮਹਾਰਾਜ ਸਾਹਿਬ ਸਿੱਖੀ ਕਮਾਉਂਦੇ ਨੇ ਉਭਾਰ ਉਹਨਾਂ ਨੂੰ ਬਚਾਉਣਾ ਕਰੋ ਜਿਹੜੇ ਆ ਸਿੱਖ ਨੇ ਸਿੱਖੀ ਤੋਂ ਰਹਿਤ ਉਹਨਾਂ ਨੂੰ ਸੰਘਰੋ ਜਿਹੜੇ ਨਾਸ਼ ਕਰਦੇ ਨੇ ਸਿੱਖਾਂ ਨੂੰ ਤੰਗ ਕਰਦੇ ਨੇ ਪਾਠਕ ਪਾਉਂਦੇ ਨੇ ਇਸ ਪ੍ਰਕਾਰ ਕਹਿੰਦੇ ਹਨ ਦੁਸ਼ਟ ਜਿਤੇ ਉੱਠ ਵਾਤੇ ਉਤਪਾਤਾ ਜਿਹੜੇ ਦੁਸ਼ਟ ਸੁਭਾਅ ਦੇ ਨੇ ਉੱਠ ਵਾਤ ਉਤਪਾਤਾ ਉਤਪਾਤ ਕਰਦੇ ਨੇ ਪਰ ਅਪੱਧਰ ਪੈਦਾ ਕਰਦੇ ਨੇ ਖਲਦਰ ਪੈਦਾ ਕਰਦੇ ਨੇ ਈਰਖਾ ਪੈਦਾ ਕਰਦੇ ਨੇ ਕਲੇਸ਼ ਪੈਦਾ ਕਰਦੇ ਨੇ ਸੋ ਉਹ ਪੱਧਰ ਕਲੇਸ਼ ਪੈਦਾ ਕਰਨ ਵਾਲਿਆਂ ਨੂੰ ਆਪ ਜੀ ਕਹਿੰਦੇ ਹਨ ਸਕਲ ਮਲੇਸ਼ ਕਰੋ ਰਣ ਘਾਤਾ ਜਿਹੜੇ ਮਲੇਸ਼ ਸੁਭਾਅ ਦੇ ਰਣ ਮੈਦਾਨ ਸੰਸਾਰ ਘਾਤ ਕਰਦੇ ਉਹਨਾਂ ਦਾ ਖਤਮ ਕਰਦੇ ਇਹਨਾਂ ਨੂੰ ਪੜ੍ਹਦੀਆਂ ਚੌਪੀ ਸਾਹਿਬ ਦੇ ਨਾਲ ਈਰਖਾ ਦਵੈਤ ਵੀ ਕਰੀ ਜਾਂਦੇ ਹੈ ਪੱਧਰ ਵੀ ਪੈਦਾ ਕਰੀ ਜਾਂਦੇ ਹੈ ਚੁਗਲੀਆਂ ਵੀ ਕਰੀ ਜਾਂਦੇ ਹੈ ਪਸਾਦ ਵੀ ਕਰੀ ਜਾਂਦੇ ਕਿਵੇਂ ਪ੍ਰਾਪਤੀ ਹੋਊ ਅਰਥ ਤੋਂ ਸਮਝੂ ਨਾ ਹੋਈ ਇਸ ਪ੍ਰਕਾਰ ਹਜ਼ੂਰ ਕਹਿੰਦੇ ਹਨ ਜੇ ਅਸ ਧੁਜ ਤਵ ਸਰਨੀ ਪਰੇ ਵਿੱਚ ਆਸ ਕਿਰਪਾਨ ਸ੍ਰੀ ਸਾਹਿਬ ਸੋਭਾ ਦੇ ਰਹੀ ਹੈ ਸ੍ਰੀ ਸਾਹਿਬ ਦੇ ਨਿਸ਼ਾਨ ਵਾਲੇ ਕਿਰਪਾਨ ਧਾਰੀ ਸ੍ਰੀ ਅਸ ਤੁਜ ਤਾਬ ਤੇਰੀ ਸ਼ਰਨੀ ਜਿਹੜੇ ਪਰੇ ਪਏ ਹਨ ਤਿੰਨ ਕੇ ਦੁਸ਼ਟ ਦੁਖਤ ਹਵੈ ਮਰੇ ਇਹਨਾਂ ਦੇ ਜਿਹੜੇ ਦੁਸ਼ਟ ਨਾ ਦੁੱਖ ਦੇਣ ਵਾਲੇ ਦੁਖਤ ਸੋ ਦੁਖੀ ਹੋ ਕੇ ਮਰੇ ਤਿੰਨਾਂ ਦੇ ਜਿਹੜੇ ਦੋਸ਼ੀ ਹਨ ਦੁਸ਼ਟ ਸੁਭਾਅ ਦੇ ਉਹ ਦੁਖਤ ਹੋਵੇ ਮਰੇ ਦੁਖੀ ਹੋ ਕੇ ਮਰੇ ਤੇ ਗਾਂਹ ਮਰਨਗੇ ਇਵੇਂ ਆਪ ਜੀ ਕਹਿੰਦੇ ਜਿਹੜੇ ਤੁਹਾਡੀ ਸ਼ਰਨੀ ਪਏ ਗਏ ਉਹ ਦੁਖੀ ਹੋ ਕੇ ਮਰਨਗੇ ਪੁਰਖ ਜਵਨ ਪਗ ਪਰੇ ਤਿਹਾਰੇ ਪੁਰਖ ਬਲ ਦੇਣ ਵਾਲੇ ਪੂ ਪਾਪਤ ਰੱਖ ਰੱਖਿਆ ਕਰਨ ਵਾਲੇ ਪੁਰਖ ਮਰਦ ਪਰਮੇਸ਼ਰ ਅਕਾਲ ਪੁਰਖ ਜਵਨ ਜਿਹੜੇ ਵੀ ਪੱਗ ਪੈਰੀ ਤੁਹਾਡੀ ਪਰੇ ਪੈ ਗਏ ਤਿੰਨ ਕੇ ਤੁਮ ਸੰਕਟ ਸਭ ਟਾਰੇ ਸਾਰੇ ਸੰਕਟ ਛੋਟੇ ਤੇ ਵੱਡੇ ਤੁਸਾਂ ਟਾਲ ਦਿੱਤੇ ਖਤਮ ਕਰ ਦਿੱਤੇ ਤੇ ਗਾਂ ਵੀ ਕਰੋਗੇ ਜੋ ਕੱਲ ਕੋ ਇੱਕ ਵਾਰ ਕਲਯੁਗ ਦਾ ਸਮਾਂ ਤੇ ਕਲਯੁਗ ਸਮੇਂ ਅੰਦਰ ਕਲਯੁਗ ਦੇ ਸਮੇਂ ਅੰਦਰ ਕਾਲ ਪੁਰਖ ਨੂੰ ਕਲ ਸੁੰਦਰ ਹੈ ਜਿਹੜਾ ਇੱਕ ਵਾਰ ਵੀ ਸਰਧਾ ਨਾਲ ਪਿਆਰ ਨਾਲ ਧਿਆ ਹੈ ਧਿਆਵੇਗਾ ਮਨ ਚਿਤ ਬਿਰਤੀ ਕਾਗਰ ਕਰਕੇ ਅੰਤਰ ਗੁਰ ਆਰਾਧਨਾ ਜੇਵਾ ਜਾਪ ਗੁਰ ਨਾਉ ਇੱਕ ਚਿੰਨ ਇੱਕ ਚਿਤ ਧਿਆ ਜਿਹੜਾ ਵੀ ਧਿਆਵੇਗਾ ਪਿਆਰ ਸਰਧਾ ਨਾਲ ਫੁਰਨੇ ਮਨ ਦੇ ਰੋਕ ਕੇ ਬੜਾ ਮੁਸ਼ਕਿਲ ਹੈ
ਐਵੇਂ ਆਪ ਜੀ ਕਹਿੰਦੇ ਹਨ ਤਾਂ ਕਿ ਕਾਲ ਨਿਕਟਨ ਹੈ ਕਾਲ ਕਰਨ ਵਾਲਾ ਕਾਲ ਕਾਲ ਪੁਰਖ ਕਹਿ ਰਹੇ ਹਨ ਪਰ ਉਹਦੇ ਨਿਕਟ ਇਹ ਕਾਲ ਮੌਤ ਨਹੀਂ ਆਵੇਗੀ ਉਹ ਬਚਿਆ ਰਹੇਗਾ ਰੱਛਾ ਹੋਏ ਤਾਂ ਇਹ ਸਭ ਕਾਲਾ ਹਰ ਕਾਲ ਹਰ ਸਮੇਂ ਕਾਲ ਪੁਰਖ ਦੀ ਕਿਰਪਾ ਆਉਂਦੀ ਰੱਛਾ ਹੋਵੇਗੀ ਸਹਾਇਤਾ ਹੋਵੇਗੀ ਹਰ ਸਮੇਂ ਆਪ ਜੀ ਕਹਿੰਦੇ ਹਨ ਦੁਸ਼ਟ ਅਰਿਸ਼ਟ ਟਰੈ ਤਤ ਕਾਲਾ ਦੁਸ਼ਟ ਸੁਭਾਅ ਦੇ ਅਰਿਸ਼ਟ ਤੰਗ ਕਰਨ ਵਾਲੇ ਪੱਧਰ ਪੈਦਾ ਕਰਤਾਲ ਜਾਣਗੇ ਤਤਕਾਲ ਉਸੇ ਵੇਲੇ ਨੀਵੀਂ ਪਾ ਕੇ ਜਾਣਗੇ ਸ਼ਾਹੇ ਨਾ ਸ਼ਕੇ ਤੇ ਸ਼ਾਹੇ ਕੋ ਜਿਸ ਨੂੰ ਸਾਜਨ ਰਾਖ ਸੀ ਦੁਸ਼ਮਣ ਕਮਨ ਵਿਚਾਰ ਸ਼ਾਹੇ ਨਾ ਸ਼ਕੇ ਤੇ ਸ਼ਾਹੇ ਕੋ ਨਿਫਲ ਜਾਰ ਵਿਕਾਰ ਪਛਾਵਾਂ ਤੱਕ ਵੀ ਨਹੀਂ ਸੋ ਸਕਣਗੇ ਤਰ ਜਾਣਗੇ ਤਲੇ ਜਾਣਗੇ ਉਸੇ ਵੇਲੇ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਕਿਰਪਾ ਦੇ ਖਜ਼ਾਨੇ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਨਾਲ ਤਨ ਸਰੀਰ ਵੱਲ ਜਾਹੇ ਜਿਸ ਵੱਲ ਨਿਹਰ ਹੋ ਤੁਸੀਂ ਇੱਕ ਵਾਰੀ ਵੀ ਵੇਖ ਲਵੋ ਬਿੰਦਕ ਨਜ਼ਰ ਝਾਕ ਥੋੜਾ ਜਿਹਾ ਵੀ ਕਿਰਪਾ ਕਰਕੇ ਵੇਖ ਦੇਵੋ ਤਾਂ ਕਿ ਤਾਪ ਤਨਕ ਮੈਂ ਹਰ ਹੋ ਸਾਰੇ ਉਸੇ ਵੇਲੇ ਤਾਪ ਉਹਨਾਂ ਦੇ ਆਦੀ ਵਿਆਦੀ ਤੇ ਉਪਾਧੀ ਵਾਲੇ ਤੀਨੇ ਤਾਪ ਨਿਵਾਰਨ ਹਾਰਾ ਦੁਖੰਤਾ ਸੁਖਰਾਸ ਤਾਂ ਕੋ ਬਿਘਨ ਕੋ ਲਾਗੇ ਜਾਂ ਕਿ ਪ੍ਰਭ ਆ ਗਏ ਅਰਦਾਸ ਤਨਕ ਉਸੇ ਵੇਲੇ ਸਾਰੇ ਤਾਪ ਬੁਖਾਰ ਦੁੱਖ ਕਲੇਸ਼ ਪੱਧਰ ਹਰ ਹੋ ਖਤਮ ਹੋ ਜਾਂਦੇ ਹਨ ਰਿੱਧ ਸਿੱਧ ਕਰਮ ਸਭ ਹੋਏ ਸਿੱਧੀਆਂ ਉਹਨਾਂ ਦੇ ਘਰ ਵਿੱਚ ਸਭ ਆ ਕੇ ਡੇਰਾ ਲਾਉਂਦੀਆਂ ਹਨ ਦੁਸ਼ਟ ਸ਼ਾਹ ਸ਼ਬੈ ਸਕੈ ਨਾ ਕੋਈ ਸ਼ਾਹ ਸੁਭਾ ਜਿਹੜੇ ਸੁਭਾਅ ਵਾਲੇ ਨੇ ਸ਼ਾਹ ਪਰਛਾਵੇਂ ਤੱਕ ਵੀ ਸੋ ਨਹੀਂ ਸਕਣਗੇ ਨਹੀਂ ਕੋਈ ਨੇੜੇ ਆ ਸਕੇਗਾ ਇੱਕ ਵਾਰ ਜਿਣ ਤੁਮੈ ਸੰਭਾਰਾ ਇੱਕ ਵਾਰ ਵੀ ਸਰਦਾ ਨਾ ਮਾਰਾ ਤੁਹਾਨੂੰ ਸੰਭਾਰਿਆ ਤਸਾ ਜਾਤ ਚੇਤੇ ਕੀਤਾ ਹੈ ਕਾਲ ਫਾਸ ਤੇ ਤਾਹੇ ਉਬਾਰਾ ਤਾਹੀ ਤੂੰ ਤਾਹੀ ਉਹਨਾਂ ਨੂੰ ਤੂੰ ਉਭਾਰਾ ਬਚਾ ਲੈਣਾ ਕੀਤਾ ਜਿਨ ਨਰ ਨਾਮ ਤਿਉਹਾਰੋ ਕਹਾ ਨਰਾ ਮਨੁੱਖਾਂ ਨੇ ਤਿਉਹਾਰੋ ਤੁਹਾਡਾ ਨਾਮ ਵਾਹਿਗੁਰੂ ਮੂਲ ਮੰਤਰ ਮਹਾਰਾ ਸਾਹਿਬ ਸਰਦਾ ਨਾ ਕਹਿਣਾ ਕੀਤਾ ਦਾਰਦ ਦੁਸ਼ਟ ਦੁੱਖ ਤੇ ਰਹਾ ਦੁਸ਼ਟ ਦੁੱਖਾਂ ਆਦਿਕਾਂ ਤੋਂ ਉਹ ਸਾਰੇ ਰਹਿ ਗਏ ਰਹਿਤ ਹੋ ਗਏ ਹਨ ਖੜਗ ਕੇਤ ਮੈਂ ਸਰਨ ਤਿਹਾਰੇ ਖੜਗ ਕੇਤ ਭਾਵ ਕਿਰਪਾਨ ਧਾਰੀ ਸੋ ਧਾਰਨ ਕਰਨ ਵਾਲੇ ਜਿਹਦੇ ਭਾਵ ਨਿਸ਼ਾਨ ਵਿੱਚ ਹੈ ਸ੍ਰੀ ਸਾਹਿਬ ਮੈਂ ਮਾਰਾ ਸਭ ਤੁਹਾਡੀ ਸ਼ਰਨ ਤੁਹਾਡੀ ਸਵਰ ਗ੍ਰਹਿਣ ਕੀਤੀ ਦੁਸ਼ਟ ਦੁੱਖ ਤੇ ਲਿਹੋ ਬਚਾਈ ਦੁਖੀਆਂ ਪਾਸੋਂ ਮੈਨੂੰ ਲਿਹੋ ਬਚਾਈ ਬਚਾ ਲੈਣਾ ਕਰਿਓ ਕਿਰਪਾ ਕਰੀ ਹਮ ਪਰ ਜਗ ਮਾਤਾ ਕਿਰਪਾ ਕਰੀ ਹਮ ਪਰ ਮੇਰੇ ਤੇ ਜਗ ਦੇ ਮਾਤਾ ਰੂਪ ਮਸਤ ਰੂਪ ਸਰਬ ਵਿਆਪੀ ਪਰਮੇਸ਼ਰ ਕਿਰਪਾ ਕਰਿਓ ਗ੍ਰੰਥ ਕਰਾ ਪੂਰਨ ਸੁਭ ਰਾਤਾ ਸੁਭ ਰਾਤਾ ਚੰਗੀ ਮੌਕਾ ਸਮੇਂ ਚੰਗੇ ਸਮੇਂ ਤੁਸੀਂ ਗ੍ਰੰਥ ਸੰਪੂਰਨ ਕਰਵਾ ਦਿੱਤਾ ਹੈ ਕਿਲ ਬਿਖ ਸਕਲ ਦੇਹ ਕੋ ਹਰਤਾ ਇਸ ਗ੍ਰੰਥ ਨੂੰ ਤੇ ਬਾਣੀ ਨੂੰ ਪੜੋ ਕਿਲ ਬਿਖ ਉਹਦੇ ਸਾਰੇ ਦੇਹ ਦੇ ਹਰਤਾ ਨਾਸ ਹੋ ਜਾਣਗੇ ਦੁਸ਼ਟ ਦੁਖੀਆਂ ਨੂੰ ਕੋ ਸ਼ੈ ਕਰਤਾ ਦੁਖੀਆਂ ਨੂੰ ਜਿਹੜੇ ਦੁੱਖ ਦੇਣ ਵਾਲੇ ਸ਼ੈ ਕਰ ਦੋਗੇ ਨਾਸ ਕਰ ਦੇਵੋਗੇ ਸ੍ਰੀ ਅਸ ਧੁਜ ਜਬ ਭਏ ਦਇਆਲਾ ਸ੍ਰੀ ਅਸ ਧੁਜ ਸ੍ਰੀ ਸਾਹਿਬ ਧਾਰਨ ਕਰਨ ਵਾਲੀ ਜਿਹਦੀ ਭਾਵ ਨਿਸ਼ਾਨ ਸਾਹਿਬ ਸੋਭਾ ਦੇ ਰਹੀ ਹੈ ਪੂਰ ਸੋ ਜਬ ਭਏ ਦਿਆਲਾ ਦਿਆਲੂ ਕਿਰਪਾਲੂ ਜਿਨ੍ਹਾਂ ਤੇ ਹੋ ਗਏ ਮਨ ਬਾਂਸ਼ਤ ਫਲ ਪਾਵੈ ਸੋਏ ਸੋਏ ਸ੍ਰੀ ਅਸ ਧੁਜ ਜਬ ਭਏ ਦਿਆਲਾ ਪੂਰਨ ਕਰਾ ਗ੍ਰੰਥ ਤਤਕਾਲਾ ਅਕਾਲ ਪੁਰਖ ਤਤਕਾਲ ਉਸੇ ਵੇਲੇ ਤੁਸੀਂ ਗ੍ਰੰਥ ਸੰਪੂਰਨ ਕਰਵਾ ਦਿੱਤਾ ਦੁੱਖ ਨਾ ਤਿਸੈ ਵਿਆਪਤ ਕੋਈ ਮਨ ਬਾਂਸ਼ਤ ਫਲ ਪਾਵੇ ਸੋਈ ਜਿਹੜਾ ਇਸ ਗ੍ਰੰਥ ਨੂੰ ਪੜੋ ਚੌਪੀ ਸਾਹਿਬ ਨੂੰ ਪੜੋ ਮਨ ਬਾਂਸ਼ ਫਲਾਂ ਦੀ ਪ੍ਰਾਪਤੀ ਉਸ ਨੂੰ ਹੋਵੇਗੀ ਦੁੱਖ ਨਾ ਤਿਸੈ ਵਿਆਪਤ ਕੋਈ ਕਿਸੇ ਪ੍ਰਕਾਰ ਦਾ ਕੋਈ ਦੁੱਖ ਉਹਨੂੰ ਨਹੀਂ ਵਿਆਪੂ ਨਹੀਂ ਨੇੜੇ ਆਊ ਅੜਿਲ ਛੰਦ ਦੀ ਚਾਲ ਦਾ ਨਾਉ ਹੈ ਸੁਣੇ ਗੁੰਗ ਜੋ ਜਾਹੇ ਸੁਰਸ ਨਾ ਪਾਵੇ ਜਿਹੜਾ ਇਸ ਚੌਪੀ ਸਾਹਿਬ ਦੀ ਬਾਣੀ ਨੂੰ ਪੜੋ ਗੁੰਗਾ ਪੁਰਖ ਤੇ ਪਿਆਰ ਨਾਲ ਸੁਣੋ ਰਸਨਾ ਦੀ ਪ੍ਰਾਪਤੀ ਹੋਵੋ ਸੁਣੇ ਮੂੜ ਚਿਤ ਲਾਏ ਚਤੁਰਤਾ ਆਵੇ ਜੇ ਮੂਰਖ ਸੁਭਾਅ ਦਾ ਸੁਣੋ ਚਤੁਰਤਾਈ ਦੀ ਪ੍ਰਾਪਤੀ ਸਿਆਣਪ ਦੀ ਪ੍ਰਾਪਤੀ ਹੋ ਜਾਊ ਦੁੱਖ ਦਰਦ ਭਾਉ ਨਿਕਟ ਨਾ ਤਿਨ ਨਰ ਕੇਰਾ ਦਰਦ ਵੀ ਭਾਉ ਡਰ ਵੀ ਨੇੜੇ ਉਸ ਨਰ ਦੇ ਨਹੀਂ ਰਹੂਗਾ ਹੋ ਜੋ ਜਾ ਕੇ ਇੱਕ ਵਾਰ ਚੌਪਈ ਕੋ ਕਾਰ ਵੀ ਜਿਹੜਾ ਇਸ ਚੌਪੀ ਨੂੰ ਸਰਦਾ ਨਾਲ ਪੜੋ ਪਿਆਰ ਨਾਲ ਸਰਵਣ ਕਰੂ ਚੌਪਈ ਸੰਬਤ ਸਤਰਹ ਸਹਿਸ ਭਣਜਾ ਇਸ ਕਦੋਂ ਉਚਾਰੀ ਹੈ ਸੰਬਤ ਸਤਰਹ ਸਤਾਰਾਂ ਸਹਿਸ ਸੌ ਭਣਜੇ ਕਥਨ ਕੀਤਾ ਅਰਧ ਸਹਿਸ ਫੁਨ ਤੀਨ ਕਹਿਜਾ ਅੱਧਾ ਸੌ ਪੰਜਾਹ ਤੇ ਫੁਨ ਤਿੰਨ ਉੱਤੇ ਸਤਾਰਾਂ ਸੌ ਤਰਵੰਜਾ ਵਿਕਰਮੀ ਭਾਦਰਵ ਸੁਧੀ ਅਸ਼ਟਮੀ ਰਵਵਾਰਾ ਭਾਦਰੋਂ ਮਹੀਨੇ ਦੀ ਸੁਧੀ ਪੱਖ ਸੋ ਮੱਸਿਆ ਤੋਂ ਅਗਲੀ ਥਿੱਤ ਅਸ਼ਟਮੀ ਅਸ਼ਟਮੀ ਥਿੱਤ ਸੀ ਉਦੋਂ ਰਵਵਾਰਾ ਰਵ ਸੂਰਜ ਦਾ ਵਾਰ ਸੀ ਤੀਰ ਸਤਦਰਵ ਗ੍ਰੰਥ ਸੁਧਾਰਾ ਤੀਰ ਕਿਨਾਰਾ ਹੈ ਸਤਦਰਵ ਸਤਲੁਜ ਦਾ ਇਹ ਗ੍ਰੰਥ ਉੱਥੇ ਸੁਧਾਰਿਆ ਉਸ ਥਾਂ ਤੇ ਬਣਾਇਆ ਕਿਸੇ ਬੰਦੇ ਦੀ ਇਹ ਦੇਣ ਨਹੀਂ ਮਹਾਰਾਜ ਸਾਹਿਬ ਦੀ ਆਪਣੀ ਦੇਣ ਹੈ ਅੱਗੇ ਮਹਾਰਾਜ ਸਾਹਿਬ ਜੀ ਨੇ ਜਿਹੜੇ ਸਵਈਏ ਤੇ ਚੌਪੀਆਂ ਦੇ ਦੋਹਰੇ ਬਖਸ਼ੇ ਨੇ ਮਿਲਵੇਂ ਗ੍ਰੰਥਾਂ ਵਿੱਚੋਂ ਸਮਾਂ ਹੋ ਗਿਆ ਹੈ
ਗਰੀਬ ਨਵਾਜ਼ ਨੂੰ ਪਾਇਆ ਅਤੇ ਸ਼ਾਮ ਦੇ ਦੀਵਾਨ ਵਿੱਚ ਸਹੀ ਜਾਂ ਫਿਰ ਕਦੇ ਸਹੀ।